ਸਵਰਨਜੀਤ ਸਵੀ ਦੀ ਪੁਸਤਕ ਆਸ਼ਰਮ ਦੀ ਪਹਿਲੀ ਕਵਿਤਾ ਵਰਦ ਇਹ ਵਰਦ ਦੀ ਮਹੀਨ ਪਰਤ ਜਿਸ ਥਾਂ ਤੇ ਵੀ ਜੰਮਦੀ ਸਰੂਪ ਧੁੰਦਲਾ ਕਰਦੀ ਹੌਲੀ ਹੌਲੀ ਬਦਲ ਦਿੰਦੀ ਹੈ ਸਭ ਕੁਝ ਇਹ ਗਰਦ ਦੀ ਮਹੀਨ ਪਰਤ ਜਿਸ ਥਾਂ ਤੇ ਵੀ ਜੰਮਦੀ ਸਰੂਪ ਤੁੰਦਲਾ ਕਰਦੀ ਹੌਲੀ ਹੌਲੀ ਬਦਲ ਦਿਨਦੀ ਹੈ ਸਭ ਕੁਝ ਚਾਹੀ ਗਰਦ ਝਾੜੂ ਤੈ ਤੂੰ ਫੇਰ ਵੀ ਹਿਟੂ ਉਹ ਕੁਝ ਨਾ ਦਿਸਦਾ ਹੁੰਦਾ ਹਿਠਾਂ ਜੁਲਿਸ਼ ਕਦਾ ਚਮਕਦਾ ਗਰਦ ਦੀ ਪਰਤ ਜੰਮਣ ਤੋਂ ਪਹਿਲਾ ਉਹ ਕੁਝ ਨਾਂ ਦਿਸਦਾ ਹੁੰਦਾ ਖੇਠਾਂ ਜੁਲਿਸ਼ਕ ਦਾ ਚਮਕਦਾ ਗਰਦ ਦੀ ਪਰਤ ਜੰਮਣ ਤੋਂ ਪਹਿਲਾ ਧੰਨਵਾਦ ਦੂਸਰੀ ਕਵਿਤਾ ਸਕੂਲੇ ਆਉਂਦੇ ਜਾਂਦੇ ਕੱਚੀ ਕਿ ਜ ਪੜਦੇ ਅਸੀਂ ਕੱਚੇ ਸੱਚੇ ਮਨੁੱਖ ਤੇ ਮੰਜਾ ਢਾ ਕੇ ਬੈਠਾ ਉਹ ਬਜ਼ੁਰਗ ਮੋਲਾ ਫਕੀਰ ਸਾਰੀ ਸ਼ਾਮ ਇਕੱਠੇ ਕੀਤੇ ਕਾਨਿਆਂ ਨੂੰ 6 6 ਇੰਚ ਦੇ ਟੁਕੜਿਆਂ ਜੋ ਵੰਡਦਾ ਕੋਲੋਂ ਲੰਘਣ ਤੱਕ ਕਲਮਾਂ ਤਿਆਰ ਰੱਖਦਾ ਇੱਕ ਇੱਕ ਬੱਚਾ ਕੋਲੋਂ ਲੰਘਦਾ ਆਪਣੀ ਕਲਮ ਦਿਖਾਉਂਦਾ ਉਹ ਟੁੱਟੀਆਂ ਕਲਮਾਂ ਫੜ ਕੇ ਨਵੀਆਂ ਘੜੀਆਂ ਕਲਮਾਂ ਵੰਡਦਾ ਦੁਨੀਆਂ ਦਾ ਸਭ ਤੋਂ ਉੱਤਮ ਪੁੰਨ ਘਟਦਾ ਬਾਦ ਦੁਪਹਿਰ ਫਿਰ ਮੰਜੇ ਤੇ ਬੈਠੂ ਦੇਖਦਾ ਬੱਚੇ ਲੰਘਦੇ ਅੱਪੂ ਆਪਣੀ ਫੱਟੀ ਦਿਖਾਉਂਦੇ ਖੁਸ਼ ਖਤ ਲਿਖਾਈ ਦੇਖ ਖੁਸ਼ ਹੁੰਦਾ ਤੇイク ਹੋਰ ਕਲਮ ਇਨਾਮ ਚ ਦਿੰਦਾ ਕੱਤੀ ਪੱਕੀ ਪਹਿਲੀ ਲੰਗੀਆਂ ਝੁਗੜੇ ਬੀਤ ਗਏ ਸਕੂਲ ਟੀਚਰ ਸਾਥੀ ਬੱਚੇ ਸਭ ਵਿਸਰ ਗਏ ਯਾਦ ਹੈ ਤਾਂ ਸਕੂਲ ਦੀ ਖੂਹੀ ਦੀ ਮੋਣ ਜਿੱਥੇ ਗਾਜਣੀ ਨਾਲ ਫੱਟੀ ਪੂੰਛਦਾ ਸੀ ਯਾਦ ਹੈ ਤਾਂ ਸਕੂਲ ਦੀ ਕੂਹੀ ਦੀ ਮੋਨ ਜਿੱਥੇ ਗਾਚਣੀ ਨਾਲ ਫੱਟੀ ਪੋਚਦਾ ਸੀ ਸੂਰਜਾ ਸੂਰਜਾ ਫੱਟੀ ਸੁਕਾ ਤੇ ਯਾਦ ਹੈ ਉਹ ਮੋਲਾ ਦਰवेश ਜਿਸਤਿਆਂ ਦਿੱਤੀਆਂ ਅਨੰਤ ਕਲਮਾਂ ਮੇਰੇ ਅੰਦਰ ਅਹਿਸਾਸਾਂ ਸ਼ਬਦਾਂ ਦੀ ਫਸਲ ਬਣ ਬਣ ਉਗਦੀਆਂ ਨੇ ਹਰ ਪਲ ਮੇਰਾ ਜੀਵਨ ਮਾਫ ਕਰਨਾ ਮੇਰੇ ਜਨਮਦਾਤੇ ਉਹਸ ਮੌਲੇ ਫਕੀਰ ਦੇ ਨਾਮ ਹੈ ਉਸ tinha ਦਿੱਤੀਆਂ ਕਲਮਾਂ ਦੇ ਦਾਨ ਦਾ ਕਰਜ਼ੂ ਤਾਰਦੀਆਂ ਯਾਦਾਂ ਦੇ ਨਾਮ ਹੈ ਮਾਫ ਕਰਨਾ ਮੇਰੇ ਜਨਮਦਾਤੇ ਹੋ ਧੰਨਵਾਦ ਅਗਲੀ ਕਵਿਤਾ ਹੈ ਚੁੱਪ ਚਾਂ ਵਿਚੀ ਲੰਘਦਿਆਂ ਅੱਖਾਂ ਬੰਦ ਕਰਕੇ ਧਿਆਨ ਦੀ ਚੁੱਪ ਚਾਂ ਵਿਚੀ ਲੰਘਦਿਆਂ ਜਿੱਥੇ ਕਿਤੇ ਵੀ ਕੇਂਦਰ ਬਣਦਾ ਹੈ ਮਨ ਦਾ ਅਨੰਤ ਹਨੇਰ ਦੀ ਗਹਿਰੀ ਚੁੱਪ ਚੋਂ ਵਕਤ ਦੀ ਗਰਦ ਦੀ ਤੈ ਉਤਰਦੀ ਹੈ ਤੇ ਲਿਸ਼ਕਦਾ ਹੈ ਉਹ ਪਲ ਜੋ ਪਹਿਲਾਂ ਬਹੁਤ ਪਹਿਲਾਂ ਕਿਤੇ ਤਿਲਕ ਗਿਆ ਸੀ ਹੱਥਾਂ ਚੋਂ ਸਕੂਲ ਗਾਟਣੀ ਤੇ ਸੂਰਜ ਦੀ ਧੁੱਪ ਨਾਲ ਆੜੀ ਆਉਂਦੇ ਜਾਂਦੇ ਰੁਕਦੇ ਪੈਰਾਂ ਦੀ ਠਾਹਰ ਉਹ ਬਜ਼ੁਰਗ ਬਾਬਾ ਕਲਮਾ ਵਾਲਾ ਕਰਮਾ ਵਾਲਾ ਫਕੀਰ ਕੋਈ ਸੂਫੀ ਸੰਤ ਜਿਸ ਦੀਆਂ ਗੜੀਆਂ ਕਲਮਾਂ ਚੋਂ ਅੱਜ ਵੀ ਮਿਲਦਾ ਹੈ ਅੱਖਰਾਂ ਸ਼ਬਦਾਂ ਦੀ بارش ਦਾ ਨਿਗ ਮੇਰੇ ਤੱਕ ਪਹੁੰਚਦਾ ਮੇਰੇ ਅੰਦਰ ਘਰ ਕਰ ਗਿਆ ਹੈ ਉਸ ਬਾਬੇ ਨੇ ਕਲਮਾ ਨਹੀਂ ਸ਼ਬਦਾਂ ਸੰਗ ਜਿਉਣ ਦੀ ਅਸੀਸ ਦਿੱਤੀ ਸੀ ਮੈਨੂੰ ਉਸ ਬਾਬੇ ਨੇ ਕਲਮਾ ਨਹੀਂ ਸ਼ਬਦਾਂ ਸੰਗ ਜਿਉਣ ਦੀ ਅਸੀਸ ਦਿੱਤੀ ਸੀ ਮੈਨੂੰ ਨਾਨੀ ਦਾ ਚਿਹਰਾ ਚੁਰੜੀਆਂ ਨਾਲ ਭਰਿਆ ਹੱਸਦੀ ਨਾਨੀ ਦੇ ਚਿਹਰੇ ਦੀਆਂ ਚੁਰੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਜਿਵੇਂ ਹਵਾ ਲੰਘਦੀ ਰੇਤ 'ਚ ਬਣਾ ਦਿੰਦੀ ਕਈ ਰਾਹ ਛੋਟੇ ਛੋਟੇ ਨਾਨੀ ਤੇ ਉਹਦਾ ਚਰਖਾ ਤੇ ਗਾਉਂਦਿਆਂ ਗਾਉਂਦਿਆਂ ਉੱਠਦਾ ਉਹਦਾ ਹੱਥ ਸ਼ਬਦਾਂ ਦੀ ਤਾਰ ਖਿੱਚਦਾ ਤੇ ਤਾਰ ਉਹਦਾ ਸੰਦੂਕ ਰਹਸਮਈ ਡੂੰਗਾ ਗੇਰਾ ਮੈਨੂੰ ਉਤਾਰ ਦਿੰਦੀ ਨਿੱਕੀ ਜਈ ਬਾਰੀ ਚੋਂ ਨਾਨੀ ਸੰਦੂਕ ਚ ਮੈਨੂੰ ਉਤਾਰ ਦਿੰਦੀ ਨਿੱਕੀ ਜਈ ਬਾਰੀ ਚੋਂ ਨਾਨੀ ਸੰਦੂਕ ਚ ਪੁੱਤ ਸੱਜੇ ਪਾਸੇ ھیਠਾਂ ਖੁੰਝੇ ਚ ਹਾਂ ਇਹ ਚੱਕ ਲਿਆ ਤੇ ਮੈਂ ਜੋ ਵੀ ਆਉਂਦਾ ਹੱਥ 'ਚ ਫੜਾ ਦਿੰਦਾ ਨਾਨੀ ਨੂੰ ਤੇ ਕਮਾਲ ਲੱਗਦਾ ਜਦੋਂ ਨਾਨੀ ਨੂੰ ਉਹੀ ਚੀਜ਼ ਚਾਹੀਦੀ ਹੁੰਦੀ ਬਾਪੂ ਪੁਝਾਉਂਦਾ ਮੈਨੂੰ ਦੁੱਧ ਦਾ ਗਲਾਸ ਪਿਆ ਕੇ ਪਜਾਉਂਦਾ ਵਿਚੇਰਿਆਂ ਮਗਰ ਮੈਨੂੰ ਤੇ ਰਾਣੀ ਨੂੰ ਪਤਾ ਨਹੀਂ ਉਹ ਮੈਨੂੰ ਕੀ ਬਣਾਉਣਾ ਚਾਹੁੰਦਾ ਬਿੱਲਿਆ ਤਕੜਾ ਹੋ ਜਾ ਪਤਾ ਨਹੀਂ ਮੈਂ ਉਹਦੇ ਮਨ ਚ ਉਕਰੇ ਪੋਤੇ ਵਰਗਾ ਹੋਇਆ ਕਿ ਨਹੀਂ ਪਰ ਉਸ ਦੀ ਸੇਪੀ ਦਤਿਆਂ ਦੇ ਦੰਦ ਦੇ ਹਲਾਂ ਦੇ ਫਾਲੇ ਤੇ ਜਟੀਆਂ ਦੇ ਘਰੀ ਕੀਤੇ ਮਖੌਲ ਉਹਦੀਆਂ ਅਨੰਤ ਯਾਰੀਆਂ ਸਖੀਆਂ ਅੱਜ ਵੀ ਬਾਪੂ ਸਗਵੇਂ ਦਾ ਸਗਵਾ ਤੁਰਦਾ ਮੇਰੇ ਅੰਗ ਸੰਗ ਪਿਤਾ ਦੀਆਂ ਕੁਰਕੀਆਂ ਤੋਂ ਬਚਾਉਂਦਾ ਮੇਰੇ ਹੱਕ ਚ ਖੜਦਾ ਮੇਰਾ ਗ੍ਰੇਟ ਬਾਪੂ ਤੇ ਉਹ ਮੈਡਮ ਇੰਦਰਾ ਜੋ ਕੁਰਸੀ ਤੇ ਖਾਸ ਤਰ੍ਹਾਂ ਨਾਲ ਬੈਠਦੀ ਜਿਵੇਂ ਵੀ ਬੈਠਦੀ ਸੋਹਣੀ ਲੱਗਦੀ ਤੇ ਮੈਂ ਆਪਣੇ ਟਾਂਟ ਦੇ ਸਭ ਤੋਂ ਮੂਰੇ ਬੈਠਦਾ ਕੁਰਸੀ ਦੇ ਨੇੜੇ ਹੋ ਕੇ ਹਰ ਵੇਲੇ ਉਸ ਨੂੰ ਤੱਕਦਾ ਕਿੰਨਾ ਨਿੱਗਾ ਨਿੱਗਾ ਲੱਗਦਾ ਕਿੰਨਾ ਚੰਗਾ ਚੰਗਾ ਲੱਗਦਾ ਮੈਡਮ ਦਾ ਬੁਲਾਉਣਾ ਉਠਾਉਣਾ ਸਮਝਾਉਣਾ ਸਭ ਉਹ ਹਵੇਲੀ ਵਾਲੇ ਸੁਨੀਤਾ ਮੈਡਮ ਜਿਸ ਸਕੂਲ ਮੈਂ ਪੜਦਾ ਸਕੂਲੋਂ ਆਕੇ ਜਉਂ ਜੀ ਚਲਾ ਜਾਂਦਾ ਬਸ ਦੇਖਦਾ ਉਹਨੂੰ ਬੀਜੀ ਨਾਲ ਮੰਝੇ ਤੇ ਬੈਠਦਾ ਗੱਲਾਂ ਕਰਦਾ ਚੰਗਾ ਲੱਗਦਾ ਉਹ ਦਾ ਮੇਰੀਆਂ ਗੱਲਾਂ ਪਟਣਾ ਕਦੇ ਜੂੜਾ ਹਿਲਾਉਣਾ ਉਹ ਪਤੰਗ ਦੇ ਤੁਣਕੇ ਪੈਰਾਂ ਦਾ ਹੌਲੀ-ਹੌਲੀ ਪਿੱਛੇ ਜਾਣਾ ਤੇ ਮੁੱਗੇ ਚੋਂ ਨਲਕੇ ਦੀ ਹੱਥੀ ਤੇ ਡਿਗਣਾ ਕਿਲ ਦਾ ਲੱਤ ਚ ਖੁਬਣਾ ਤੇ ਦੂਜੇ ਦਿਨ ਮੋਂਸਿਆਂ ਲੈ ਜਾ ਬਈ ਤੂੰ ਬਿੱਲੇ ਨੂੰ ਮੈਂ ਥੋਨੀ ਸਾਂਭੀਦਾ ਹੁਣ ਕਹਿੰਦੇ ਆ ਬਾਪੂ ਉਦਾਸ ਅੱਖਾਂ ਨਾਲ ਦਾੜੀ ਚੁੰਗਲਾਂ ਫੇਰਨ ਲੱਗਾ ਕਾਲੂ ਦੀ ਆੜੀ ਰਾਜ ਦੀ ਯਾਰੀ ਕੁਮਿਆਰਾਂ ਦਾ ਚੱਕ ਘੁੰਮਦਾ ਉੱਪਰ ਮਿੱਟੀ ਨੱਚਦੀ ਸ਼ਕਲਾਂ ਬਦਲਦੀ ਘੁੰਮਦੀ ਤਿਲਕ ਦੀ ਉਂਗਲਾਂ ਵਿੱਚ ਜਿਵੇਂ ਜਿੰਦ ਧੜਕਦੀ ਹੁਣ ਵੀ ਹੱਥਾਂ ਨੂੰ ਉਹ ਜੁੰਬਿਸ਼ ਯਾਦ ਹੈ ਕੁੱਕੀ ਦਾ ਆਉਣਾ ਪਰੀ ਬਾਜ਼ਾਰੀ ਹੱਕ ਦੇਣਾ ਹੱਕ ਲੈਣਾ ਹਰ ਰੋਜ਼ ਦੀ ਮਸਤੀ ਤੇ ਫੇਰ ਮੇਰਾ ਫਾਈਨਲ ਦਾ ਪਰਚਾ ਹੱਥਾਂ ਦਾ ਰੁਕਣਾ ਪਰਚਾ ਅਧੂਰਾ ਛੱਡ ਜਗਰਾਉਂ ਭਜਣਾ ਸਿਵਲ ਹਸਪਤਾਲ ਚ ਉਹਦਾ ਅਦ ਜਲਿਆ ਚੇਰਾ ਉਹ ਅੰਤਾਂ ਦੀਆਂ ਤਰਲ ਅੱਖਾਂ ਉਹ ਉਦਾਸ ਡੁੰਗੀਆਂ ਚਿਪਕ ਗਈਆਂ ਨੇ ਮੇਰੇ ਜਿਸਮ ਤੇ ਮੇਰੀਆਂ ਅੱਖਾਂ ਹੱਥਾਂ ਯਦਾਂਤ ਸਦਾ ਸਦਾ ਲਈ ਮਾਂ ਮੇਰੀ ਦੀਆਂ ਮਜਬੂਰੀਆਂ ਬੱਚਿਆਂ ਦੀਆਂ ਘਰ ਦੀਆਂ ਰਸੋਈ ਦੀਆਂ ਮਾਂ ਦੀਆਂ ਅੱਖਾਂ ਤੇ ਬੁੱਲ ਸਬਰ ਦੇ ਡੂੰਗੇ ਖੂ ਸਹੰਦੇ ਸੁਣਦੇ ਸਭ ਕੁਝ ਚੁੱਪਚਾਪ ਫਿਰ ਮੇਰਾ ਪੇਂਟਿੰਗ ਕਰਨਾ ਸਾਈਨ ਬੋਰਡ ਲਿਖਣਾ ਫਿਰ ਪਿਤਾ ਦਾ ਮੇਰੇ ਰੰਗਾ ਨੂੰ ਚੁੱਕ ਗਲੇ ਚ ਸੁਟਣਾ ਖਰਾਗ ਚਲਾਉਂਦਿਆਂ ਗਰਮ ਬੂਰੇ ਨਾਲ ਗੁੱਟਾਂ ਦਾ ਲੋਹੇ ਜਾਣਾ ਸੱਟਾਂ ਖਾਣਾ ਮਿੱਟੀ ਦੇ ਆਉਣ ਦੇ ਠੰਡੇ ਬੁੱਲੇ ਸ਼ਾਂਤ ਤੱਤੇ ਦਿਨ ਆਵਾਰਗੀ ਕਰਦੀ ਪੈਰਾਂ ਚ ਆਵਾਰਗੀ ਕਰਦੀ ਪੈਰਾਂ ਦਾ ਉਦੀ ਪਰਕਰਮਾਂ ਚ ਰਹਿਣਾ ਕਮਾਲ ਹੈ ਸਾਥ ਹੁਦਾ ਕੀ ਤੋਂ ਕੀ ਹੋ ਗਿਆ ਯਾਰਾਂ ਲਈ ਦੁਆਵਾਂ ਕਿ ਜਾਓ ਮਿਲੇ ਤੁਹਾਨੂੰ ਵੀ ਤੁਹਾਡੀ ਆਪੂ ਆਪਣੀ ਮੀਤੀ ਖੁਸ਼ ਰਹੋ ਸਭ ਫੇਰਾਈਓ ਅਧਖੜ ਨਦੀ ਆਪਣੀ ਤੈਰਾਕੀ ਦੇ ਸਾਰੇ ਤਜਰਬੇ ਮੇਰੇ ਚ ਭਰਦੀ ਕੈਸੀ ਨਦੀ ਸੀ ਉਹ ਕਾਲੀ ਤੱਤੀ ਕੋਈ ਪਲ ਨਾ ਖੁੰਝਦੀ ਜਿਵੇਂ ਸਮੁੰਦਰ ਚ ਵਿਲੀਨਤਾ ਟੁੰਡਰਦੀ ਤੇਲਾਂ ਹੀ ਸਮੁੰਦਰ ਦੇਖਣਾ ਚਾਹੁੰਦੇ ਤੇ ਇਹ ਫੁੱਟਿਆ ਚਸ਼ਮਾ ਟੀਸੀ ਤੋਂ ਪਿਗ ਲਿਆ ਲਾਵਾ ਕੇ ਲੈ ਗਿਆ ਵਹਾ ਕੇ ਦੂਰ ਤੱਕ ਕਰ ਗਿਆ ਸਰਸ਼ਾਰ ਤਨ ਪਾਗ ਕਣ ਕਣ ਨੂੰ ਮੇਰੇ ਤੇ ਇਹ ਫੁੱਟਿਆ ਚਸ਼ਮਾ ਟੀਸੀ ਤੋ पिਗ ਲਿਆ ਲਾਵਾ ਕੇ ਲੈ ਗਿਆ ਵਹਾ ਕੇ ਦੂਰ ਤੀਕ ਕਰ ਗਿਆ ਸਰਸ਼ਾਰ ਤਨ ਪਾਗ ਕਣ ਕਣ ਨੂੰ ਮੇਰੇ ਧੰਨਵਾਦ ਅਗਲੀ ਕਵਿਤਾ ਹੈ ਨਦੀ ਮਾਂ ਇੱਕ ਨਦੀ ਦਾ 나ੜੂ ਟੁੱਟਾ ਕੋਪ ਹਨੇਰੇ ਵਿੱਚੋਂ ਇੱਕ ਬਿੰਦੂ ਦਿਸਿਆ ਚਮਕਦਾ ਇੱਕ ਨਦੀ ਦਾ 나ੜੂ ਟੁੱਟਾ ਕੁੱਖ ਹਨੇਰੇ ਵਿੱਚੋਂ ਇੱਕ ਬਿੰਦੂ ਦਿਸਿਆ ਚਮਕਦਾ ਕੁੱਖ ਨਦੀ ਦੇ ਕਰਜ਼ੀ ਜਮਿਆ ਰਿਣ ਨੇ ਅੱਗੇ ਤੁਰਿਆ ਉਸ ਨਦੀ ਦੀ ਚੁੱਪ ਨਾ ਟੁੱਟੀ ਸਬਰ ਦੇ ਡੂੰਗੀ ਪਤਨੀ ਰਹਿੰਦੀ ਚੁੱਪ ਹੀ ਰਹਿੰਦੀ ਸਭ ਕੁਝ ਸਹਿੰਦੀ ਚੁੱਪ ਨਦੀ ਹੈ ਮਾਂ ਮੇਰੀ ਚੁੱਪ ਉਸਦੀ ਯਲੂਕਾਰੀ ਅੱਜ ਵੀ ਉਹਦੇ ਸਬਰ ਦੇ ਅੱਗੇ ਸਾਰੀ ਦੁਨੀਆ ਉਬਲ ਜਾਏ ਉਸ ਨਦੀ ਦਾ ਪਾਣੀ ਐ ਪਰ ਕਦੇ ਨਾ ਛਲਕੇ ਅੰਦਰੋਂ ਅੰਦਰੀ ਸੁਭਕੇ ਤੇ ਅੰਦਰੋਂ ਅੰਦਰੀ ਉਬਲੇ ਕੰਢੇ ਉਸ ਕਦੇ ਨਾ ਟੱਪੇ ਉਸ ਨਦੀ ਦਾ ਸਬਰ ਹੀ ਥਮ ਹੈ ਮਾਂ ਹੋਣਾ ਹੀ ਸਭ ਤੋਂ ਧਨ ਹੈ ਮਾਂ ਹੋਣਾ ਹੀ ਵੱਡਾ ਪੁੰਨ ਹੈ ਕੁਦਰਤ ਤੂੰ ਵੀ ਵੱਡੀ ਮਾਂ ਹੈ ਕੁਦਰਤ ਦੀ ਹੀ ਸੰਗੀ ਮਾਂ ਹੈ ਕੁਦਰਤ ਹੀ ਉਸ ਮੰਦਾਨਾ ਹੈ ਧੰਵਾਦ ਅਗਲੀ ਕਵਿਤਾ ਇਹ ਜੋ ਚੜਦੀ ਉਮਰੇ ਹੀ ਸੁਪਨਿਆਂ ਚਾਹੁੰਦੇ ਨੇ ਰਾਜਕੁਮਾਰ ਇਹ ਜੋ ਚੜਦੀ ਉਮਰੇ ਹੀ ਸੁਪਨਿਆਂ ਚਾਹੁੰਦੇ ਨੇ ਰਾਜਕੁਮਾਰ ਕਦੇ ਜ਼ਿੰਦਗੀ ਚ ਤਪਦੀਆਂ ਤਲੀਆਂ ਹੀਠਾਂ ਤੱਤੇ ਰਿੱਤਾ ਦਿਥਾਂ ਸੀਤ ਲਹਿਰ ਬਣ ਆਇਨੀ ਆਉਂਦੇ ਤਾਨੇ ਮਿਰਗ ਜਲ ਬਣ ਕੇ ਇਕ فاਸਲੇ ਤੂੰ ਹੀ ਦਿਸਦੇ ਨਹੀਂ ਤਪਦੀਆਂ ਤਲੀਆਂ ਹੀਠਾਂ ਸਿਰਫ ਮਾਰੂਥਲ ਹੀ ਆਉਂਦੇ ਨੇ ਇਹ ਨਹੀਂ ਆਉਂਦੇ ਜੋ ਆਉਂਦੇ ਨੇ ਚੜਦੀ ਉਮਰੇ ਹੀ ਸੁਪਨਿਆਂ ਵਿੱਚ ਘੋੜਿਆਂ ਤੇ ਸਵਾਰ ਰਾਜਕੁਮਾਰ ਜੋ ਆਉਂਦੇ ਨੇ ਚੜਦੀ ਉਮਰੇ ਹੀ ਸੁਪਨਿਆਂ ਵਿੱਚ ਘੋੜਿਆਂ ਤੇ ਸਵਾਰ ਰਾਜਕੁਮਾਰ ਧੰਨਵਾਦ ਅਗਲੀ ਕਵਿਤਾ ਮੈਂ ਸੋਚਿਆ ਯਾਤਰਾ ਤਾਉ ਛੇੜ ਬੈਠੀ ਅਜੰਤਾ ਇਲੋਰਾ ਦੀਆਂ ਗੱਲਾਂ ਤੇ ਮਾਨਣ ਲੱਗੀ ਨਿਆਗਰਾ ਦੀ ਵਿਸ਼ਾਲਤਾ ਦਾ ਆਨੰਦ ਮੈਂ ਸੋਚਿਆ ਪੰਛੀ ਤਾਉਂ tinha ਉਡਾਰੀਆਂ ਪਰਦੀ ਗੁੱਟਰ ਗੂੰ ਕਰਦੀ ਫਿਰਦੀ ਰਹੀ ਜੰਗਲਾ ਪਹਾੜਾਂ ਬਦਲਾਂ 'ਚ ਤੇ ਚਿਤਵਦੀ ਰਹੀ ਇੱਕ ਆਲਣਾ ਮੈਂ ਸੋਚਿਆ ਖੁਸ਼ੀ ਤੌਨੀ ਕੰਭ ਫੈਲਾਈ ਉਂਗਲ ਫੜੀ ਮੇਰੀ ਤੇ ਲੈ ਉੱਡੀ ਹਰੀਆਂ ਕਚੂਰ ਵਾਦੀਆਂ ਚ برفਾਂ ਲਦੇ ਪਹਾੜਾਂ ਤੇ ਹਵਾ ਵਾਂਗ ਮੈਂ ਅੱਖਾਂ ਵਿੱਚ ਲਈਆਂ ਤਾਂ ਉਹ ਤਾਰਿਆਂ ਗ੍ਰਹਿਾਂ ਵਿੱਚ ਕੋ ਭ ਹਨੇਰਿਆਂ ਚ ਲੱਗੀ ਮੈਨੂੰ ਮੈਂ ਸੋਚਿਆ ਉਦਾਸੀ ਤਾਂ ਸੁਪੰਖੰਡਰਾਂ ਵਿੱਚ ਲੰਘਦੀ ਕਿਸੇ ਥਮਲੇ ਤੇ ਬਣੀ ਮੂਰਤੀ ਚ ਲੋਪ ਹੋ ਗਈ ਮੈਂ ਚੁੱਪ ਹੋ ਗਿਆ ਤਾਂ ਸਨੇਹ ਕੈਨਵਸ ਤੇ ਅਨੇਕਾਂ ਰੰਗਾਂ ਦੀ ਛੂਲਾਈ ਤੇ ਮੈਂ ਕੈਨਵਸ ਤੇ ਲੱਗ ਗਿਆ ਮੈਂ ਸੋਚਿਆ ਮੌਤ ਤਾਉ ਪਿਰਾਮਿਡਾਂ ਪਈਆਂ ਮਮੀਆਂਾਂ ਦੇ ਮੱਥਿਆਂ ਤੇ ਹੱਥ ਫੇਰਦੀ ਗਈ ਮੈਂ ਸੋਚਿਆ ਮੌਤ ਤਾ ਉਹ ਪਿਰਾਮਿਡਾਂ ਹੀਠਾਂ ਪਈਆਂ ਮਮੀਆਂ ਦੀ ਮੱਥੀਆਂ ਤੇ ਹੱਥ ਫੇਰਦੀ ਗਈ ਤੇ ਸਦੀਆਂ ਤੋਂ ਸੁੱਤੇ ਉਹ ਸਭ ਉੱਠ ਖੜੇ ਹੋ ਗਏ ਜਿਵੇਂ ਸੁਪਨੇ ਚੋਂ ਜਾਗੀ ਹੋਣ ਇਕਦਮ ਤੇ ਸਦੀਆਂ ਤੋਂ ਸੁੱਤੇ ਉਹ ਸਭ ਉੱਠ ਖੜੇ ਹੋ ਗਏ ਜਿਵੇਂ ਸੁਪਨੇ ਚੋਂ ਜਾਗੇ ਹੋਣ ਯਕਦਮ ਧੰਨਵਾਦ ਇਹ ਕਵਿਤਾ ਹੈ ਮੁਹੱਬਤ ਜਿਸਮ ਤੇ ਯਾਦ ਤੈਨੂੰ ਲੋਚਣਾ ਕਾਮਨਾ ਦੇ ਸਮੁੰਦਰ ਦਾ ਜਵਾਰ ਤੈਨੂੰ ਨੂੰ ਪਾਉਣਾ ਛੂਣਾ ਪੋਗਣਾ ਜਵਾਰ ਦੀ ਟੀਸੀ ਤੇ ਬੈਠਣਾ ਤੇ ਉੱਥੇ ਹੀ ਰਹਿਣ ਦੀ ਕਾਮਨਾ ਚ ਬਚਣਾ ਫੇਰੇ ਜਵਾਰ ਤੋਂ ਬਾਅਦ ਪਾਟਾ ਟੀਸੀ ਤੋਂ ਉਤਰਨਾ ਵਿਛੋੜਾ ਵਿਯੋਗ ਉਦਾਸੀ ਤੇ ਮੇਰੇ ਹੱਥਾਂ ਦਾ ਟੀਸੀ ਵੱਲ ਨੂੰ ਖਿੱਚੇ ਰਹਿਣਾ ਦੂਰੀ ਜਿਸ ਮਨ ਚ ਵੱਧ ਰਹੀ ਹੈ ਕਾਮਨਾ ਹੱਥਾਂ ਚ ਵਟ ਗਈ ਹੈ ਤੇ ਫੇਰ ਤੇਰੀ ਛੂ ਦੀ ਚੁੰਬਕੀ ਸ਼ਕਤੀ ਜਿਸਮ ਨੂੰ ਛੱਡ ਦੇਂਦੀ ਹੈ ਤੇ ਮੈਂ ਵਾਪਸ ਸਮੁੰਦਰ ਦੇ ਪਾਣੀ ਚ ਆ ਜਾਂਦਾ ਹਾਂ ਮੈਂ ਉਹੀ ਹਾਂ ਸਮੁੰਦਰ ਚੋਂ ਕਾਮਨਾ ਰਹੀ ਉੱਠਿਆ ਪਾਣੀ ਤੇ ਉਸੇ ਸਮੁੰਦਰ ਚ ਵਾਪਸ ਪਰਤ ਆਇਆ ਹਾਂ ਪਰ ਮੈਂ ਸਮੁੰਦਰ ਵਰਗਾ ਨਹੀਂ ਪਹਿਲਾ ਵਰਗਾ ਨਹੀਂ ਤੇਰੀ ਯਾਦ ਹੈ ਸਾਡੀਆਂ ਸਰਗੋਸ਼ੀਆਂ ਦੀ ਤੇਜ਼ ਤਤੀ ਹਵਾ ਦਾ ਅਹਿਸਾਸ ਹੈ ਮੇਰੇ ਤਾਪਮਾਨ ਦੀਆਂ ਤਬਦੀਲੀਆਂ ਦਾ ਪਾਰਾ ਹੈ ਤੇ ਮੈਂ ਸਮੁੰਦਰ ਦਾ ਹਿੱਸਾ ਹੋ ਕੇ ਵੀ ਸਮੁੰਦਰ ਜਿਹਾ ਨਹੀਂ ਤੇਰੇ ਛੂਣ ਤੋਂ ਬਾਅਦ ਤੇ ਮੈਂ ਸਮੁੰਦਰ ਦਾ ਹਿੱਸਾ ਹੋ ਕੇ ਵੀ ਸਮੁੰਦਰ ਜਿਹਾ ਨਹੀਂ ਤੇਰੇ ਛੂਣ ਤੋਂ ਬਾਅਦ ਤਨਵਾਦ ਅਗਲੀ ਕਵਿਤਾ ਸਭ ਪਿਆਰ ਹੀ ਤਾਂ ਹੈ ਟੂਥਪੇਸਟ ਕਰਦੇ ਆ ਚਾਂਦੀ ਰੰਗੀ ਮੁਸਕਣੀ ਨਾਲ ਖੇੜ ਉੱਠਣਾ ਟੂਥਪੇਸਟ ਕਰਦੇ ਆ ਚਾਂਦੀ ਰੰਗੀ ਮੁਸਕਣੀ ਨਾਲ ਖੇੜ ਉੱਠਣਾ ਨਹਾਉਂਦੇ ਆ ਆਪਣੀ ਆਪ ਨੂੰ ਨਿਹਾਰਨਾ ਕਿਸੇ ਬੱਚੇ ਦੀਆਂ ਤੂਤ ਲੀਆਂ ਤੇ ਰੀਝ ਜਾਣਾ ਕਿਸੇ ਸ਼ਬਦ ਦੇ ਮੋਹ ਵਸ ਹੋ ਕੇ ਕੁਝ ਦਾ ਕੁਝ ਲਿਖ ਜਾਣਾ ਗੂੜੇ ਨੀਲੇ ਅਸਮਾਨ ਤੇ ਚਿੱਟੀ ਬਦਲੋਟੀ ਤੇ ਸਵਾਰ ਹੋ ਉੱਡਣਾ ਡਿੱਗੇ ਪਈ ਫੁੱਲ ਨੂੰ ਚੁੱਕਣਾ ਤੇ ਕਿਆਸਣਾ ਉਹ ਬੂਟਾ ਜਿੱਥੋਂ ਉਹ ਟੁੱਟਿਆ ਸਭ ਪਿਆਰ ਹੀ ਤਾਂ ਹੈ ਤੈਨੂੰ ਚਾਉਣ ਵਰਗਾ ਪਹਾੜਾਂ 'ਚ ਕਿਸੇ ਪੰਛੀ ਦੀ ਆਵਾਜ਼ ਦਾ ਪਿੱਛਾ ਕਰਦਿਆਂ ਤਿਲਕਣੋਂ ਬਚਣਾ ਕਿਸੇ ਗੀਤ ਦੀਆਂ ਸਤਰਾਂ ਨਾਲ ਅੱਖਾਂ ਦੇ ਕੁਰਾਨ ਦਾ ਨਾਮ ਹੋ ਜਾਣਾ ਖਿੱਲਰੀਆਂ ਕਿਤਾਬਾਂ ਨੂੰ ਤਰਤੀਬ ਦਿੰਦਿਆਂ ਉਹਨਾਂ ਦੇ ਪਾਤਰਾਂ ਨਾਲ ਗੱਲਾਂ ਕਰਨੀਆਂ بارش ਚਿੱਪਿਜ ਕੇ ਮਸਤ ਮਸਤ ਤੁਰਨਾ ਅੱਖਾਂ ਮੀਚ ਕੇ ਹਨੇਰੇ ਟਿਟਿੰਕ ਦੇ ਜੁਗਨੂਆਂ ਤਾਰਿਆਂ ਸੰਗ ਯਾਤਰਾ ਕਰਨਾ ਸਭ ਪਿਆਰੀ ਤਾਂ ਹੈ ਤਨਵਾਦ ਅਗਲੀ ਕਵਿਤਾ ਹੇ ਕਾਲ ਮੈਂ ਤੈਨੂੰ ਇੱਕੋ ਪਲ ਦੇਖ ਰਿਹਾ ਹਾਂ ਹਜ਼ਾਰਾਂ ਦੇ ਸ਼ਾਮਾਂ ਤੋਂ ਹੇ ਕਾਲ ਮੈਂ ਤੈਨੂੰ ਇੱਕੋ ਪਲ ਦੇਖ ਰਿਹਾ ਹਾਂ ਹਾਂ ਹਜ਼ਾਰਾਂ ਦੇ ਛਾਵਾਂ ਤੂੰ ਤੇਰੀਆਂ ਅੱਖਾਂ 'ਚ ਖੋਲ੍ਹਦਾ ਸੀ ਅਨੰਦ ਗੂੜਾ ਹਨੇਰਾ ਤੇ ਅਨੰਤ ਸਭ ਇੱਕ ਪਲ ਚ ਕੈਦ ਜਿਵੇਂ ਤੂੰ ਗੈਦ ਚ ਹੋਵੇਂ ਪਾਵੇ ਨਾਲ ਬੰਨਿਆ ਸਿਰਫ ਵਿਜ਼ੂਅਲ ਕਾਰ ਧੰਨਵਾਦ ਅਗਲੀ ਕਵਿਤਾ ਤੇਰੀ ਅਹਿਸਾਸ ਦੀ ਇਕਾਈ ਦਾ ਸਭ ਤੋਂ ਛੋਟਾ ਪਲ ਤੇਰੀ ਅਹਿਸਾਸ ਦੀ ਇਕਾਈ ਦਾ ਸਭ ਤੋਂ ਛੋਟਾ ਪਲ ਮੈਂ ਬਹੁਤ ਲੰਬੇ ਸਮੇਂ ਲਈ ਦੇਖ ਰਿਹਾ ਹਾਂ ਚਲ ਚਿੱਤਰ ਵਾਂਗ ਹਜ਼ਾਰਾਂ ਕੋਨਾਂ ਤੋਂ ਇੱਕੋ ਪਲ ਤੇਰੀ ਅਹਿਸਾਸ ਦਾ ਤੇਰਾ ਇੱਕ ਪਲ ते मेरी पूरी जिंदगी समा इंज ही कैद होंवें समा इंज ही कैद हों मेरे सावे धनवाद अगली कविता किथे हाँ मैं तो बहुत कुछ एकदम दूर जा है किथे हमें तो बहुत कुछ एकदम दूर जा है मसलन तू लोग धरती हनीर चुप सब कुछ की हाँ मैं एक दूरी ते हो जाता हाँ मैं ਆਪਣੀ ਦੇ ਤੂੰ ਇਹ ਮਨ ਕੀ ਹੈ ਤਾਂ ਮੇਰੇ ਵਿੱਚੋਂ ਇਹ ਵੀ ਦੂਰ ਜਾ ਖਲੋਂਦਾ ਹੈ ਚੇਤਨਾ ਕੀ ਹੈ ਇਹ ਕੌਣ ਦੇਖ ਰਿਹਾ ਹੈ ਕੀ ਇਹ ਮੈਂ ਹਾਂ ਤਾਂ ਇੱਕ ਪਰਦਰਸ਼ੀ ਜਾਂ ਕੁਝ ਹਰ طرف ਦੇਖ ਰਿਹਾ ਹੈ हवा चेतना शब्द काल मैं नहीं कुछ होर है जो मेरे विचों देख रहा है सब कुछ मेरे राही है धन्यवाद अगली कविता ਮੁਕਤ ਹੋ ਸਕਾਂਗਾ ਮੈਂ ਮਨ ਅੰਦਰ ਵਸੀ ਕਾਲ ਦੀ ਕਰੋੜਾਂ ਕਣਾਂ ਦੀ ਲਗਾਤਾਰਤਾ ਤੂੰ ਜੋ ਮੇਰੀ ਜਨਮ ਭੂਮੀ ਮੇਰੀ ਧਰਤੀ ਦੀ ਹਿੱਕ 'ਚ ਬਹੁਤ ਸਦੀਆਂ ਤੋਂ ਸਲਗਦੇ ਆ ਰਹੇ ਨੇ ਤੇ ਉਸ ਦੀ ਹਿੱਕ 'ਚੋਂ ਮੇਰੀ ਮਾਂ ਦੀ ਹਿੱਕ ਚ ਹੁੰਦੇ ਹੋਏ ਮੇਰੇ ਅੰਦਰ ਆ ਵਸੇ ਨੇ ਮੇਰੀ ਅੰਦਰਲੀ ਇਹ ਦਿਖ ਅਦਿਕ ਕਾਲ ਯਾਤਰਾ ਅਕਾਲਕ ਯੁਗਾਂ ਚੋਂ ਨਿਕਲਦੀ ਮੇਰੇ ਚੋਂ ਗੁਜ਼ਰ ਕੇ ਕਰ ਦੇਵੇਗੀ ਮੁਕਤ ਮੈਨੂੰ ਮੈਂ ਨੀ ਚੰਦਾ ਹੋਣਾ ਮੁਕਤ ਇਸ ਪਹਿਚਾਨ ਤੋਂ ਕਿ ਜਿਸ ਦਾ ਇੱਕ ਸਿਰਾ ਮੇਰੇ ਛੋਵੇ ਤੇ ਦੂਸਰਾ ਕਿੰਨੀਆਂ ਹੀ ਸਦੀਆਂ ਪਿੱਛੇ ਅਕਾਲਕ ਪੌੜੀਆਂ ਤੀਕ ਜਾਂਦਾ ਹੋਵੇ ਤੇਰੇ ਡਰ ਤੋਂ ਮੁਕਤ ਹੋਣ ਲਈ ਮੈਂ ਇੰਨਾ ਕੁਝ ਨਹੀਂ ਗੁਆਣਾ ਚਾਹੁੰਦਾ की करांगा मैं इस मुक्ती दा की करांगा मैं इस मुक्ति दा धन्यवाद अगली कविता तू ना ज्ञान ना अज्ञान कारण है तू ना ज्ञान ना अज्ञान कारण है ਤੂੰ ਤਾਂ ਬਸ ਮੇਰੇ ਜਿਸਮ ਦੀ ਕਿਤਾਬ ਨੂੰ ਘਣ ਵਾਂਗ ਚੱਟ ਰਹੀ ਹੈ ਹਰ ਪਲ ਤੇ ਉਹ ਗਰਦ ਜੋ ਧੀਮੀ ਧੀਮੀ ਕਿਰਦਾ ਹੈ ਮੇਰੇ ਚੋਂ ਉਸ ਗਰਦ ਦੀ ਦਹਿਸ਼ਤ ਕਿ ਮੈਂ ਹੁਣੀ ਹਾਂ ਤੇ ਹੁਣੀ ਨਹੀਂ ਤੇਉ ਗਰਦ ਜੋਤੀ ਮੇਂ ਧੀਮੀ ਕਿਰਦਾ ਹੈ ਮੇਰੇ ਚੋਂ ਉਸ ਵਰਦ ਦੀ ਦਸ਼ਤ ਕਿ ਮੈਂ ਹੁਣੀ ਹਾਂ ਤੇ ਹੁਣੀ ਨਹੀਂ ਧੰਨਵਾਦ ਅਗਲੀ ਕਵਿਤਾ ਮੈਂ ਜ਼ਿੰਦਗੀ ਦੇ ਗਲੈਮਰ ਨਾਲ ਭਰਿਆ ਜਿਉਂਦਾ ਹਾਂ ਮੈਂ ਜ਼ਿੰਦਗੀ ਦੇ ਗਲੈਮਰ ਨਾਲ ਭਰਿਆ ਜਿਉਂਦਾ ਹਾਂ ਦੁੱਖ ਸੁਖ ਰਹਾਸ ਆਨੰਦ ਉਲਾਸ ਦਰਮਿਆਨ ਜਿਉਂਦਾ ਹਾਂ ਦੁੱਖ ਸੁਖ ਰਹਾਸ ਆਨੰਦ ਉਲਾਸ ਦਰਮਿਆਨ ਤੇ ਡਰਦਾ ਹਾਂ ਇਹਨਾਂ ਸਭ ਕਾਰਨ ਤੇਰੇ ਤੋਂ ਤੇ ਡਰਦਾ ਹਾਂ ਇਹਨਾਂ ਸਭ ਕਾਰਨ ਤੇਰੇ ਤੋਂ ਧੰਨਵਾਦ ਅਗਲੀ ਕਵਿਤਾ ਹੇ ਮੌਤ ਤੇਰਾ ਮੇਰਾ ਕੀ ਰਿਸ਼ਤਾ ਹੈ ਹੇ ਮੌਤ ਤੇਰਾ ਮੇਰਾ ਕੀ ਰਿਸ਼ਤਾ ਹੈ ਜਦ ਤੂੰ ਆਵੇਂਗੀ ਮੈਂ ਹੂੰ ਵਾਂਗਾ ਨਹੀਂ ਤੈਥੋਂ ਕਾ ਦਾ ਡਰਨਾ ਸਾਡਾ ਸਬੰਧ ਤਾਂ ਇੱਕ ਪਲ ਦਾ ਹੈ ਜਾਂ ਉਸਦੀ ਕਰੋੜਵੀਂ ਕੜੀ ਦਾ ਜੋ ਮੇਰੇ ਹੱਥੋਂ ਤਿਲਕ ਤੇਰੇ ਹੱਥਾਂ ਜਾਣੀ ਹੈ ਸਾਡਾ ਸਬੰਧ ਤਾਂ ਇੱਕ ਪਲ ਦਾ ਹੈ ਜਾਂ ਉਸ ਦੀ ਕਰੋੜਵੀਂ ਕੜੀ ਦਾ ਜੋ ਮੇਰੇ ਹੱਥੋਂ ਤਿਲਕ ਤੇਰੇ ਹੱਥ ਆ ਜਾਣੀ ਹੈ ਪਰ ਮੈਂ ਡਰ ਰਿਹਾ ਹਾਂ ਉਸ ਕੜੀ ਦੇ ਹੱਥੋਂ ਨਿਕਲਣ ਤੋਂ ਜੋ ਮੇਰੀ ਨਹੀਂ ਤੇਰੀ ਹੋ ਜਾਏਗੀ ਯਕਦਮ ਪਰ ਮੈਂ ਡਰ ਰਿਹਾ ਹਾਂ ਉਸ ਕੜੀ ਦੇ ਹੱਥੋਂ ਤਿਲਕਣ ਤੋਂ ਜੋ ਮੇਰੀ ਨਹੀਂ ਤੇਰੀ ਹੋ ਜਾਵੇਗੀ ਯਕਦਮ ਧੰਵਾ ਅਗਲੀ ਕਵਿਤਾ हे ਮੌਤ ਮੈਨੂੰ ਮੇਰੇ ਦਿਵਾਲੀ ਬੁਣੀ ਗਈ ਰਿਸ਼ਤਿਆਂ ਦੇ ਮੱਕੜੀ ਜਾਲ ਤੋਂ ਆਪਣੀ ਸਮਾਜਿਕ ਹੌਮੇ ਦੇ ਜਬਾੜੇ ਤੋਂ ਆਪਣੀਆਂ ਸਿਮਰਤੀਆਂ ਸੁਪਨਿਆਂ ਤੋਂ ਕਾਮਨਾਵਾਂ ਵਾਸਨਾਵਾਂ ਤੋਂ ਮੁਕਤੀ ਦਾ ਵੱਲ ਸਿਖਾ ਫੇਰ ਮੈਨੇ ਡਰਾਂਗਾ ਫੇਰ ਕਾਦਰ ਡਰਨਾ ਹੋਵੇਗਾ ਕੀ ਮੇਰੇ ਕੋਲ जो खुसेगा रुसेगा डुलेगा मेरे चों फिर कहदा डरना धन्यवाद अगली कविता तेरे तो नहीं मैं उस निराशा तो डरता हाँ तेरे तो नहीं मैं उस निराशा तो डरता हाँ ਜੋ ਮੈਂ ਆਪਣੀ ਤਲਾਸ਼ ਵਿੱਚ ਆਈ ਅਸਥਾਈ ਸੰਪੂਰਨਤਾ ਦੇ ਅਹਿਸਾਸ ਤੋਂ ਬਾਅਦ ਪੁੱਗਦਾ ਹਾਂ ਪਰ ਜਾਣ ਤੋਂ ਬਾਅਦ ਨਿਰਾਸ਼ ਹੋਣ ਦਾ ਪਲ ਮੌਤ ਵਰਗਾ ਹੀ ਹੁੰਦਾ ਹੈ ਮੇਰੀ ਵਾਸਨਾ ਦਿੰਦੀ ਹੈ ਹਰ ਰੋਜ਼ ਮੌਤ ਦੇ ਕਈ ਪਲ ਦਿੰਦੀ ਹੈ ਛੋਟੇ ਛੋਟੇ ਡਰ ਮੇਰੀ ਸ਼ਕਤੀ ਨੂੰ ਜੋੜਦੇ ਡਰ ਜਿਨ੍ਹਾਂ ਦਾ ਕੁੱਲ ਜੋੜ ਲਿਆ ਖੜਾਉਂਦਾ ਹੈ ਤੇਰੇ ਸਾਮੀ ਤੇਰੇ ਤੋਂ ਨਹੀਂ ਉਹਨਾਂ ਪਲਾਂ ਦੇ ਜੋੜ ਤੋਂ ਡਰਦਾ ਹਾਂ ਤੇਰੇ ਤੋਂ ਨਹੀਂ ਉਹਨਾਂ ਪਲਾਂ ਦੇ ਜੋੜ ਤੋਂ ਡਰਦਾ ਹਾਂ ਧੰਵਾਦ ਅਗਲੀ ਕਵਿਤਾ ਨਹੀਂ ਤੇਰੇ ਤੋਂ ਨਹੀਂ ਮੈਂ ਤਾਂ ਇਸ ਲਈ ਡਰਦਾ ਹਾਂ ਕਿ ਮੈਨੂੰ ਪਤਾ ਹੈ ਕਿ ਤੂੰ ਆਉਣਾ ਹੈ ਇੱਕ ਦਿਨ ਨਹੀਂ ਤੇਰੇ ਤੋਂ ਨਹੀਂ ਮੈਂ ਤਾਂ ਇਸ ਲਈ ਡਰਦਾ ਹਾਂ ਕਿ ਮੈਨੂੰ ਪਤਾ ਹੈ ਕਿ ਤੂੰ ਆਉਣਾ ਹੈ ਇੱਕ ਦਿਨ ਬਸ ਇਹ ਨਹੀਂ ਪਤਾ ਤੈਨਾਂ ਕਿ ਕਦ ਆਉਣਾ ਹੈ ਉਹ ਪਲ ਬਸ ਇਹ ਨਹੀਂ ਪਤਾ ਤੈਨਾਂ ਕਿ ਕਦ ਆਉਣਾ ਹੈ ਉਹ ਪਲ ਮੈਂ ਤਾਂ ਉਸ ਪਲ ਦੀ ਉਹ ਢੀਕ ਚ ਡਰਦਾ ਹਾਂ ਮੈਂ ਤਾਂ ਉਸ ਪਲ ਦੀ ਉ ਡੇਕ ਤੇ ਡਰਦਾ ਤਨ ਅਗਲੀ ਕਵਿਤਾ ਤੇਰੀ ਅਚਾਨਕ ਦਿੱਤੀ ਜਾਣ ਵਾਲੀ ਦਸਤਕ ਦੇ ਡਰ ਚੋਂ ਮੈਂ ਜਿਉਣਾ ਚਾਹੁੰਦਾ ਹਾਂ ਭਰਪੂਰ ਜ਼ਿੰਦਗੀ ਤੇਰੀ ਅਚਾਨਕ ਦਿੱਤੀ ਜਾਣ ਵਾਲੀ ਦਸਤਕ ਦੇ ਡਰ ਚੋਂ ਮੈਂ ਜਿਉਣਾ ਚਾਹੁੰਦਾ ਹਾਂ ਭਰਪੂਰ ਜ਼ਿੰਦਗੀ ਤੇਰੇ ਕਲਾ ਕਵਿਤਾ ਰਾਹੀ ਵੋਣੀ ਚੰਦਾ ਹ ਮਹੀਨ ਜੇ ਲੀਕ ਵਕਤ ਦੀ ਨੀਲ ਨਦੀ ਤੇ ਤੇਰੀ ਇਸ ਦਸਤਕ ਨੂੰ ਇਤਰਮ ਕਰਮਾਂ ਵਾਲੇ ਡਰਾਉਣ ਲਈ ਵਰਤਦੇ ਅਗਲੇ ਜਨਮਾਂ ਦੇ ਸੁਪਨੇ ਦੇਖਾਂ ਹੋ ਲੈਣ ਦੀ ਕੋਸ਼ਿਸ਼ ਚ ਨੇ ਇਹ ਜਨਮ ਦੁੱਖ ਸੁਖ ਸੈਲੀਬ੍ਰੇਸ਼ਨ એનર્ਜੀ ਤੇ ਬਣਾ ਰਹੇ ਨੇ ਜਿਉਂਦੀ ਦੇ ਨੂੰ ਮੰਮੀ ਤੇ ਬਣਾ ਰਹੇ ਨੇ ਜਿਉਂਦੀ ਦੇ ਨੂੰ ਮੰਮੀ ਤਨਵਾ ਅਗਲੀ ਕਵਿਤਾ ਹੈ ਹੇ ਪੁਰਖਿਓ ਮਨੁੱਖਤਾ ਦੇ ਜਾਹੋ ਜਲਾਲ ਭਰੇ ਮਹਾਮਾਨਵੋ ਤੁਹਾਡੀਆਂ ਅਮਰ ਤਵ ਲਈ ਸਭ ਕੋਸ਼ਿਸ਼ਾਂ ਦੇ باوجود ਤੁਸੀਂ ਨਸ਼ਟ ਹੋ ਰਹੇ ਹੋ ਹੇ ਪੁਰਖਿਓ ਮਨੁੱਖਤਾ ਦੇ ਜਾਹੋ ਜਲਾਲ ਭਰੇ ਮਹਾਮਾਨਵੋ ਤੁਹਾਡੀਆਂ ਅਮਰ ਤਵ ਲਈ ਸਭ ਕੋਸ਼ਿਸ਼ਾਂ ਦੇ باوجود ਤੁਸੀਂ ਨਸ਼ਟ ਹੋ ਰਹੀ ਹੋ ਪਰ ਕੁਦਰਤ ਦੀ ਕਾਲਕੀ ਉਤਸਵ ਦੀ ਮਹਾ ਯਾਤਰਾ ਦਾ ਕਮਾਲ ਹੈ ਕਿ ਅਸੀਂ ਤੁਹਾਨੂੰ ਦੇਖ ਲਿਆ ਲੱਭ ਲਿਆ ਹੁਣ ਤੁਹਾਡੀ ਅਮਰ ਤਬਦੀ ਲਾਲਸਾ ਸਾਡੀਆਂ ਅੱਖਾਂ ਮਨਾ ਰਹੀ ਸਾਡੀ ਸਾਧਨਾ ਰਹੀ ਤੁਹਾਨੂੰ ਹੋਰ ਬਹੁਤ ਸਦੀਆਂ ਤੀਕ ਜੀਉਂਦੇ ਰੱਖ ਸਕੇਗੀ ਤੁਹਾਨੂੰ ਨਹੀਂ ਤੁਹਾਡੀ ਅਨੰਕ ਲਾਲ ਸਾਹਿਬ ਜਿਲੀਪਟੀ ਮੰਮੀ ਨੂੰ ਤੁਸੀਂ ਜੋ ਜੰਗ ਠੇੜੀ ਕੁਦਰਤ ਨਾਲ ਕਾਲ ਨਾਲ ਜਿੱਤਣ ਜਾ ਰਹੇ ਹੋ ਉਹਦੇ ਸਹਿਯੋਗ ਨਾਲ ਹੀ ਤੁਹਾਡੀ ਇੱਛਾ ਸਮਰੱਥਾ ਨੂੰ ਸਲਾਮ ਤੁਸੀਂ ਜੋ ਜੰਗ ਛੇੜੀ ਕੁਦਰਤ ਨਾਲ ਕਾਲ ਨਾਲ ਜਿੱਤਣ ਜਾ ਰਹੇ ਹੋ ਉਸ ਦੇ ਸਹਿਯੋਗ ਨਾਲ ਹੀ ਤੁਹਾਡੀ ਇੱਛਾ ਸਮਰੱਥਾ ਨੂੰ ਸਲਾਮ ਤੁਹਾਡੀ ਜੰਗੀ ਦੁਸ਼ਮਣ ਕੁਦਰਤ ਦੀ ਦੋਸਤੀ ਨੂੰ ਸਲਾਮ ਮੰਤਿ ਬੈਠੀ ਮੌਤ ਦੀ ਪਰਛਾਈ ਨੂੰ ਸਲਾਮ ਧੰਨਵਾਦ ਅਗਲੀ ਕਵਿਤਾ ਪੁਰਖਿਓ ਤੁਸੀਂ ਅਮਰ ਤਬ ਦੀ ਲਾਲਸਾ ਚ ਬਹੁਤ ਕੁਝ ਬਣਾਇਆ ਫਿਰ ਗੁਆਇਆ ਤੇ ਅਗਲੀਆਂ ਪੀੜੀਆਂ ਨੂੰ ਇਸ ਜਨੂਨ ਦਾ ਜਲਵਾ ਦਿਖਾਇਆ ਪੁਰਖਿਓ ਤੁਸੀਂ ਅਮਰਤਵ ਦੀ ਲਾਲਸਾ ਚ ਬਹੁਤ ਕੁਝ ਬਣਾਇਆ ਫਿਰ ਗਵਾਇਆ ਤੇ ਅਗਲੀਆਂ ਪੀੜੀਆਂ ਨੂੰ ਇਸ ਜਨੂਨ ਦਾ ਜਲਵਾ ਦਿਖਾਇਆ ਜਲਵਾ ਹੈ ਪਿਰਾਮਿਡਾਂ ਚ ਤੁਹਾਡੇ ਨਾਲ ਪਈਆਂ ਕਲਾ ਕਿਰਤਾਂ ਚ ਖਿਡੌਣਿਆਂ ਚ ਤੁਹਾਡੇ ਦਰਸ਼ਨ ਹੋ ਗਏ ਇਹ ਤੁਹਾਡੀ ਅਮਰਤਵ ਲਈ ਯਾਤਰਾ ਦੀ ਅਗਲੀ ਕੜੀ ਹੈ ਤੁਹਾਡੇ ਦਰਸ਼ਨ ਹੋ ਗਏ ਇਹ ਤੁਹਾਡੀ ਅਮਰ ਤਵਲੀ ਯਾਤਰਾ ਦੀ ਅਗਲੀ ਕੜੀ ਹੈ ਧੰਨਵਾਦ ਇਹ ਕਵਿਤਾ ਹੇ ਪੁਰਖਿਓ ਮੌਤ ਤੋਂ ਪਾਰ ਜਾਣ ਦੇ ਆਸ਼ਕੋ ਪਰ ਦਿਉ ਮੈਨੂੰ ਵੀ ਮੌਤ ਦੇ ਡਰ ਚੋਂ ਉਪਜੀ ਇਸ ਮਹਾਨ ਸਿਰਜਣਾਤਮਕਤਾ ਨਾਲ ਕਾਲ ਨਦੀ ਚਤਰ ਕੇ ਪਾਰ ਜਾਣ ਦੀ ਕਲਾਮਈ ਸ਼ਕਤੀ ਨਾਲ ਹੇ ਮੋਤ ਤੂੰ ਹੋਰ ਡਰਾ ਮੈਨੂੰ ਕਿ ਮੈਂ ਬਹੁਤ ਕੁਝ ਸਿਰਜਣਾ ਹੈ ਤੇਰੇ ਖਿਲਾਫ ਤੈਨੂੰ ਸਮਝਣ ਲਈ ਤੇਰੀ ਜਕੜ ਤੋਂ ਭਜਣ ਲਈ ਤੇਰੇ ਡਰ ਭਉ ਨੂੰ ਸਲਾਮ ਕਿ ਜਿਸ ਚੋਂ ਕਲਾ ਉਪਜੇ ਤੇਰੇ ਡਰ ਭਉ ਨੂੰ ਸਲਾਮ ਕਿ ਜਿਸ ਚੋਂ ਕਲਾ ਉਪਜੇ ਧੰਨਵਾਦ ਅਗਲੀ ਕਵਿਤਾ ਸਭ ਅਧੂਰਾ ਸੀ ਸਭ ਅਧੂਰਾ ਸੀ ਤੇਰੀ دستਕ ਤੋਂ ਪਹਿਲਾਂ ਸੁਣਿਆ ਪੜਿਆ ਜਿਆ ਬਸ ਸਭ ਧੂਰਾ ਸੀ ਤੇਰੀ دستਕ ਤੋਂ ਪਹਿਲਾਂ ਸੁਣਿਆ ਪੜਿਆ ਜਿਆ ਬਸ ਤੇ ਹੁਣ ਜਦ ਉੱਪਰਲਾ ਉੱਪਰ ਹੈ ਤੇ ਹੇਠਲਾ ਹੇਠਾਂ ਛਿਣ ਪੰਗਰ ਚ ਮੈਂ ਬਹੁਤ ਡਰ ਗਿਆ ਹਾਂ ਤੇ ਹੁਣ ਜਦ ਉੱਪਰ ਲਾ ਉੱਪਰ ਹੈ ਤੇ ਹੇਠਲਾ ਹੇਠਾਂ ਛਿੰ ਪੰਗਰ ਚ ਮੈਂ ਬਹੁਤ ਡਰ ਗਿਆ ਹਾਂ ਧੰਨਵਾਦ ਅਗਲੀ ਕਵਿਤਾ ਇੱਪੈ ਰਿਤਾਂਸੀ ਕਿ ਮੰਮੀ ਬਣ ਕੇ ਫਿਰ ਤੂੰ ਜਿਉਣ ਦੀ ਲਾਲਸਾ ਜਾਗੀ ਇਹ ਭੈ ਹੀ ਤਾਂ ਸੀ ਕਿ ਮੰਮੀ ਬਣ ਕੇ ਫਿਰ ਤੋਂ ਜਿਉਣ ਦੀ ਲਾਲਸਾ ਜਾਗੀ ਅਨੰਤ ਯਾਤਰਾ ਚ ਅਹਿਲ ਯਾਤਰੀ ਵਾਂਗ ਸ਼ਿਰਕਤ ਕਰਨ ਦੀ ਲਾਲਸਾ ਭਰਪੂਰ ਜ਼ਿੰਦਗੀ ਦੀ ਗਤੀਸ਼ੀਲਤਾ ਤੋਂ ਬਾਅਦ ਪਿਰਾਮਿਡਾਂ ਥੱਲੇ ਪਰ ਇੱਕ ਕੰਬਕ तो वक्त ते कुदरत दी यात्रा किजा पुरजा करवा है मेरी ही जात तो मौत तो पार होके भी मैं महामौत दी च हाँ मौत तो पार होके भी मैं ਮਹਾ ਮੌਤ ਦੀ ਜਕੜ ਵਿੱਚ ਧੰਨਵਾਦ ਕਵਿਤਾ ਹੈ ਕਿੱਥੇ ਬਾਬਾ ਪੈਰ ਧਰੇ ਪੈਲਨ ਉਹਨਾਂ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਿਆ ਨਾਨਕ ਸ਼ਾਈ ਇੱਟਾਂ ਦੀ ਕੰਧ ਬਣਾਈ ਕੰਧ ਉੱਚੀ ਹੋਈ ਹਮੇਂ ਗਰਜੀ ਪਰ ਸਿਦਕ ਨਾ ਟੁੱਟਿਆ ਬਾਲਾਂ ਦਾ ਬੁਲੰਦੀ ਛੋ ਗਏ ਹੁਣ ਕੰਧਾਂ ਹੋਈਆਂ ਮਾਰਬਲ ਦੀਆਂ ਲਿਸ਼ਕ ਦੀਆਂ ਅੱਖਾਂ ਤਰਸਦੀਆਂ ਉਹਨਾਂ ਨਾਨਕ ਸ਼ਾਹੀ ਇੱਟਾਂ ਦੀਆਂ ਕੰਧਾਂ ਦੀ ਛੋ ਨੂੰ ਪੋਟੇ ਲਰਜ਼ ਦੇ ਪਗਤਾਂ ਦੇ ਮਾਰਬਲ ਪ੍ਰੇਮ ਅੱਗੇ ਸੱਚੇ ਸਿੱਖ ਦਾ ਸਿਧਕ ਟੁੱਟਿਆ ਬਾਬੇ ਦੀ ਛੋਹ ਤੋਂ ਦੂਰ ਲੈ ਗਏ ਮੇਰੇ ਪੋਟੇ ਤੇ ਮੇਰੀਆਂ ਅੱਖਾਂ ਮੇਰੇ ਆਪਣੇ ਹੀ মার্বল প্রেমী भगत 바বে ਦੀ ਛੋਤੋਂ ਦੂਰ ਲੈ ਗਈ ਮੇਰੇ ਪੋਤੇ ਤੇ ਮੇਰੀਆਂ ਅੱਖਾਂ ਮੇਰੇ ਆਪਣੇ ਹੀ মার্বল প্রেমী भगत ਧੰਨਵਾਦ اگਲੀ ਕਵਿਤਾ ਤੁੰ ਅਥਾ অনন্ত ਤੱਕ ਉਲਝੀਆਂ ਲਖੀ ਰਾਂ ਦੀ ਸੁੰਦਰਤਾ ਤੂੰ ਅਥਾ ਅਨੰਤ ਤੱਕ ਉਲਝੀਆਂ ਲਖੀਰਾਂ ਦੀ ਸੁੰਦਰਤਾ ਮੈਂ ਮਹਿਜ਼ ਕੰਪਿਊਟਰ ਮੈਂ ਮਹਿਜ਼ ਕੰਪਿਊਟਰ ਤੈਨੂੰ ਸਮਝਣ ਲਈ ਮੇਰੇ ਮੇਨੂ ਚ ਬਹੁਤ ਛੋਟੇ ਛੋਟੇ ਟੂਲ ਨੇ ਤੈਨੂੰ ਸਮਝਣ ਲਈ ਮੇਰੇ ਮੀਨੂ ਚ ਬਹੁਤ ਛੋਟੇ ਛੋਟੇ ਟੂਲ ਨੇ ਧੰਨਵਾਦ ਅਗਲੀ ਕਵਿਤਾ ਆਜ਼ਾਦੀ ਬਹੁਤ ਪਿਆਰੀ ਹੈ ਅਕਸਰ ਉਹ ਪਿੰਜਰੇ ਚ ਕੈਦ ਪੰਛੀ ਖਰੀਦ ਲੈਂਦੀ ਤੇ ਉਡਾ ਦਿੰਦੀ ਖੁੱਲੇ ਅਸਮਾਨੀ ਅਕਸਰ ਪਿੰਜਰੇ ਚ ਕੈਦ ਪੰਛੀ ਖਰੀਦ ਲੈਂਦੀ ਤੇ ਉਡਾ ਦਿੰਦੀ ਖੁੱਲੇ ਅਸਮਾਨੀ ਪੰਛੀ ਵੇਚਣ ਵਾਲਾ ਹਰ ਸਵੇਰ ਜ਼ਰੂਰ ਰੁਕਦਾ ਕਦੇ ਨਾ ਭੁੱਲਦਾ ਪੰਛੀ ਵੇਚਣ ਵਾਲਾ ਹਰ ਸਵੇਰ ਜ਼ਰੂਰ ਰੁਕਦਾ ਕਦੇ ਨਾ ਭੁੱਲਦਾ ਪੰਛੀ ਪਿੰਜਰਾ ਤੇ ਅਸਮਾਨ ਆਜ਼ਾਦੀ ਤੋਂ ਆਜ਼ਾਦੀ ਦਾ ਸਫਰ ਪੰਛੀ ਪਿੰਜਰਾ ਤੇ ਅਸਮਾਨ ਆਜ਼ਾਦੀ ਤੋਂ ਆਜ਼ਾਦੀ ਦਾ ਸਫਰ ਤਨ ਅਗਲੀ ਕਵਿਤਾ ਹੈ ਕਬੂਤਰ ਬਹੁਤ ਪਹਿਲਾਂ ਜਦ ਕਦੇ ਗੋਲੇ ਕਬੂਤਰ ਬਨੇਰੀ ਬੈਠ ਚੁੰਝ ਚੋਲ ਕਰ ਦੇ ਤਾਂ ਮੰਚ ਅਜੀਬ ਤਰੰਗ ਉੱਠਦੀ ਬਹੁਤ ਪਹਿਲਾਂ ਜਦ ਕਦੇ ਗੂਲੇ ਕਬੂਤਰ ਬਨੇਰੀ ਬੈਠ ਚੁੰਝ ਚੋਲ ਕਰ ਦੇ ਤਾਂ ਮੰਚ ਅਜੀਬ ਤਰੰਗ ਉੱਠਦੀ ਤੇ ਕਬੂਤਰ ਪਿਆਰ ਨਦੀ ਦੀ ਠੰਡੀ ਪੌਂਟੋਂ ਲੰਘ ਕੇ ਆਈ ਲੱਗਦੇ ਮਨ ਨੂੰ ਆਨੰਦ ਨਾਲ ਭਰਦੇ ਹੁਣ ਕਦੇ ਜਦ ਚੀਨੇ ਕਬੂਤਰ ਦੂਰ ਅਸਮਾਨੀ ਲੋਟਣੀਆਂ ਲਾਉਂਦੇ ਤਾਂ ਉਦਾਸ ਮਨ ਨੂੰ ਇੰਜ ਲੱਗਦਾ ਹੈ ਕਿ ਕਿਸੇ ਨੇ ਖਤ ਮੇਰੇ ਪਾੜ ਕੇ ਅਸਮਾਨ ਵਿੱਚ ਉਛਾਲ ਦਿੱਤੇ ਹੋਣ ਚੀਨੇ ਕਬੂਤਰਾਂ ਜੇ ਮੇਰੇ ਅਹਿਸਾਸਾਂ ਦੇ ਖਤ ਚੀਨੀ ਕਬੂਤਰਾਂ ਜੇ ਮੇਰੇ ਅਹਿਸਾਸਾਂ ਦੇ ਖਤ ਧੰਨਵਾਦ ਅਗਲੀ ਕਵਿਤਾ ਇੰਜੀ ਉਤਰ ਜਾਏਗਾ ਉਹ ਤੇਰੇ ਅੰਦਰ ਇੰਜੀ ਉਤਰ ਜਾਵੇਗਾ ਉਹ ਤੇਰੇ ਅੰਦਰ ਆਪਣੇ ਸ਼ਬਦਾਂ ਕਵਿਤਾ ਰੈਣ ਸੈਣ ਬੋਲਣ ਦੇ ਸਭ ਅੰਦਾਜ਼ਾਂ ਸਮੇਤ ਹੋਵੇਗਾ ਇਹਨ ਜਕੇ ਤੂੰ ਉੱਠਦੀ ਬੈਠਦੀ ਸੌਂਦੀ ਜਾਗਦੀ ਤੂੰ ਨਹੀਂ ਰਹੇਂਗੀ ਹੋ ਸਕਦਾ ਹੈ ਕਿ ਤੇਰੇ ਸੁਪਨੇ ਵੀ ਤੇਰੇ ਨਾਲ ਰਹਿਣ ਨੂੰ ਤਾਂ ਪਤਾ ਵੀ ਨਹੀਂ ਲੱਗਣਾ ਕਿ ਕਿਵੇਂ ਉਹ ਕਵੀ ਅਚੋਪਲੇ ਜਈ ਤੇਰੇ ਅੰਦਰਲੇ ਐਕਟਰ ਅੰਦਰ ਬੈਠ ਜਾਵੇ ਗਾਇਨ ਜੇ ਕਿ ਤੂੰ ਤੂੰ ਹੀ ਨਾ ਲੱਗੇ ਐਨੀ ਕੁਹੀ ਸਮਰੱਥਾ ਤਾਂ ਨਹੀਂ ਤੇਰੀ ਕਿ ਲੰਘ ਜਾਣ ਤੇਰੀ ਆਪਣੀ ਉਮਰ ਦੀ ਬਹੁਤ ਸਾਰੇ ਸਾਲ ਇੱਕ ਹੀ ਕਿਰਦਾਰ ਨਿਭਾਉਂਦਿਆਂ ਜਿਉਂਦਿਆਂ ਆਪੇ ਨੂੰ ਭੁਲਾਉਂਦਿਆਂ ਜਗਾ ਲੈ ਤੂੰ ਆਪਣੇ ਆਪ ਨੂੰ ਉਸ ਤੋਂ ਪਹਿਲਾਂ ਕੇ ਹੁਣ ਲਗਾਤਾਰ ਉਤਰਦਾ ਰਹੇ ਗਹਿਰੀਆਂ ਪੌੜੀਆਂ ਰਾਹੀਂ ਤੇਰੇ ਧੁਰ ਅੰਦਰ ਤੇ ਕੱਢ ਕੇ ਤੈਨੂੰ ਤੇਰੇ ਵਿੱਚੋਂ ਕਰ ਦੇਵੇ ਜਲਾਵਤਨ ਆਪਣੀ ਹੀ ਦੇ ਤੇ ਮਨ ਚ ਉਸ ਤੋਂ ਪਹਿਲਾਂ ਕਿ ਉਹ ਲਗਾਤਾਰ ਉਤਰਦਾ ਰਹੇ ਗਹਿਰੀਆਂ ਪੌੜੀਆਂ ਰਹੀਂ ਤੇਰੇ ਤੁਰੰਦਰ ਤੇ ਕੱਢ ਕੇ ਤੈਨੂੰ ਤੇਰੇ ਵਿੱਚੋਂ ਕਰ ਦੇਵੇ ਜਲਾਵਤਨ ਆਪਣੇ ਹੀ ਦੇਤੇ ਮੰਚੋਂ ਜਗਾ ਲੈ ਆਪਣੀ ਐਕਟਰ ਨੂੰ ਇੱਕੋ ਹੀ ਕਿਰਦਾਰ ਨੂੰ ਜਿਉਣ ਦੀ ਲੰਬੀ نیند ਚੋਂ ਜਗਾ ਲੈ ਇੱਕੋ ਹੀ ਕਿਰਦਾਰ ਨੂੰ ਜਿਉਣ ਦੀ ਲੰਬੀ نیند ਚੋਂ ਜਗਾ ਲੈ ਧੰਨਵਾਦ ਕਵਿਤਾ ਹੈ ਹਰਫ ਰੰਗ ਭਿਜੇ ਹਰਫ਼ ਰੰਗ ਭਿਜੇ ਤੈਰਦੇ ਕੈਨਵਸ ਦੇ ਉੱਤੇ ਜਿਉਂ ਕੁੰਜਾਂ ਦੀਆਂ ਡਾਰਾਂ ਹਰਫ਼ ਰੰਗ ਭਿਜੇ ਤੈਰਦੇ ਕੈਨਵਸ ਦੇ ਉੱਤੇ ਜਿਉਂ ਕੁੰਜਾਂ ਦੀਆਂ ਡਾਰਾਂ ਹਰਫ਼ ਇਬਾਦਤ ਹਰਫ਼ ਚਿਰਾਗ ਮੁਹੱਬਤ ਦੇ ਜਗ ਦੇ ਬੁਝਦੇ ਤਾਰੇ ਹਰਫ ਕੇ ਸੇ ਦਾ ਨਿੱਗਾ ਹੱਥ ਜਿਉ ਹੱਥ ਵਿੱਚ ਹੋਵੇ ਹਰਫ ਨਾਲ ਜਿਉ ਚੀਰ ਕੇ ਲੰਗੇ ਅਰਥ ਦਾ ਸਾਗ ਅਰਥ ਦਾ ਜੰਗਲ ਵਾਂਗ ਲੀਕ ਦੇ ਰੋਸ਼ਨ ਰੋਸ਼ਨ ਹਰਫ ਨਾਲ ਜਿਉ ਚੀਰ ਕੇ ਲੰਗੇ ਅਰਥ ਦਾ ਜੰਗਲ ਵਾਂਗ ਲੀਕ ਦੇ ਰੋਸ਼ਨ ਰੋਸ਼ਨ ਹਰਫ਼ ਕਬੂਤਰ ਕੋਮਲ ਕੋਮਲ ਉੱਡੂ ਡੇਨ ਸੰਦੇਸੇ ਦੂਰੀ ਹਰਫ਼ ਜਿਉਂ ਤਾਰੇ ਜੁੜ ਜੁੜ ਬਣਦੇ ਖੱਤ ਤੇਰੇ ਵੱਲ ਕੋਮਲ ਪਾਵੀ ਹਰਫ਼ ਜਿਉਂ ਪੱਤਾ ਫੁੱਟਦਾ ਕੋਮਲ ਫੁੱਲ ਦੀ ਡੰਡੀ ਪਈ ਮੁਹੱਬਤ ਤਰੇਲ ਨੂੰ ਤੱਕਦੀ ਮਰ ਮਰ ਜਾਂਦੀ ਕਈ ਸ਼ਰਮਾਂ ਦੀ ਹਰਫ਼ ਜਿਉਂ ਮੱਛੀ ਤੜਫੇ ਥਲਤੇ ਮੰਗਦੀ ਪਾਣੀ ਰੰਗ ਮੇਰੇ ਜਿਉਂ ਮੂਕ वेदना ਅੰਤਰਮਨ ਤੱਕ ਵਹਿੰਦੀ ਜਾਵੇ ਰੰਗ ਤੇ ਕੈਨਵਸ ਇੱਕ ਦੂਜੇ ਨੂੰ ਮਿਲਦੇ ਜਿਉਂ ਗਲਵਕੜੀ ਫੈਲਦੇ ਤੁਰਦੇ ਵਿੱਚ ਸਮੁੰਦਰ ਬੂੰਦ ਜਿਉਂ ਕੋਈ ਜਿਸਮ ਜਿਉਂ ਤੁਰਦੇ ਅਧ ਸੁਪਨੇ ਵਿੱਚ ਦੂਰ ਦੂਰ ਤੱਕ ਨੀਲ ਰੋਸ਼ਨੀ ਜਾਂ ਕੋਈ ਪ੍ਰੇਮ ਕਹਾਣੀ ਰੰਗ ਤੇ ਕੈਨਵਸ ਇੱਕ ਦੂਜੇ ਨੂੰ ਮਿਲਦੇ ਜਿਉਂ ਗਲ ਵਕੜੀ ਫੈਲਦੇ ਤੁਰਦੇ ਵਿੱਚ ਸਮੁੰਦਰ ਬੂੰਦ ਜਿਉਂ ਕੋਈ ਜਿਸਮ ਜਿਉ ਤੁਰਦੇ ਅਧ ਸੁਪਨੇ ਵਿੱਚ ਦੂਰ ਦੂਰ ਤੱਕ ਨੀਲ ਰੋਸ਼ਨੀ ਜਾਂ ਕੋਈ ਪ੍ਰੇਮ ਕਹਾਣੀ ਰੰਗ ਕਦੇ ਜਿਉ ਚਾਨਣ ਫੈਲੇ ਅੰਦਰੋਂ ਦੂਰ ਭਜਾਵੇ ਨੇਰਾ ਰੰਗ ਕਦੇ ਅਰਦਾਸ ਅਗੰਮੀ ਮਨ ਚਿੱਤ ਹਰ ਕੇ ਲੱਗੇ ਹਰਫ ਤੇ ਰੰਗ ਇਕੱਠੇ ਹੁੰਦੇ ਕਦੇ ਇਹ ਆਪਣੀ ਥਾਂਵੇਂ ਹੁੰਦੇ ਕਦੇ ਬਦਲ ਲੈਂਦੇ ਸਿਰ ਨਾਵੇਂ ਇੱਕ ਬਿੰਦੂ ਤੋਂ ਵਾਂਗ ਲੀਕਦੇ ਤੁਰਦੇ ਨੰਗੇ ਪਿੰਡੇ ਕਰਦੇ ਸਫ਼ਰ ਦੂਰ ਅਸਗਾ ਤੱਕ ਘੁੰਮਣ ਕਈ ਬ੍ਰਹਮੰਡੀ ਮਨ ਮੇਰੇ ਦੇ ਮੋਢੇ ਬੈਠੇ ਚਿੱਤਰ ਗੁਪਤ ज्यों दोवे मन मेरे दे मुड़ी बैठे चित्र गुप्त ज्यो धनवाद कविता है ची ची चू ची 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 चू ची चू चू ची ची ए पौ दे ही पता नहीं की ਚਿੜੀਆਂ ਦਾ ਮੀਨਾ ਬਾਜ਼ਾਰ ਖੁੱਲਦਾ ਹੈ ਕਿ ਚੈਕ ਦੀਆਂ ਉਹ ਫੁਦਕਦੀਆਂ ਕਰਦੀਆਂ ਨੇ ਖਰੀਦਦਾਰੀ ਸੁਰਖੀ ਬਿੰਦੀ ਵੰਗਾ ਵਗੈਰਾ ਦੀ ਜਾਂ ਫਿਰ ਖੁਸ਼ੀ ਚ ਝੂਮਦੀਆਂ ਗਾਉਂਦੀਆਂ ਕੋਈ ਪਿਆਰ ਨਗਮਾ ਸ਼ਾਪਿੰਗ ਕਰਕੇ ਉੱਡਦੀ ਹੈ ਕੋਈ ਫੁਰ ਕਰਕੇ ਬਾਜ਼ਾਰੋਂ ਚੀ ਚੂ ਚੀ ਚੂ ਚੀ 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 ਮਾਨੂ ਖੁਸ਼ੀ ਦੀ ਕੋਈ ਸੀਮਾ ਨਹੀਂ ਮਿਲ ਗਿਆ ਜੋ ਚਾਇਆ ਚੀ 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 ਕਰ ਰਹੀ ਹੈ ਕੋਈ ਪਾ ਨਹੀਂ ਇਹ ਨਹੀਂ ਉਹ ਦਿਖਾ ਇਹ ਨਾ ਪਾ ਨਾ ਬਈ ਨਾ ਚਿੰ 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 ਕੇ ਕੋਈ ਦੁਕਾਨਦਾਰ ਕਰ ਰਿਹਾ ਤਾਰੀਫ ਸਮਾਨ ਦੀ ਚਿੰ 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 ਜੀ ਇਹ ਜੋ ਪਉ ਫੁੱਟ ਦੇ ਚਿੜੀਆਂ ਦਾ ਮੀਨਾ ਬਾਜ਼ਾਰ ਖੁੱਲਦਾ ਹੈ ਇਹ ਜੋ ਸ਼ਾਮ ਢਲਦੇ ਹੀ ਉੱਠਦਾ ਹੈ ਚਿੰ ਚਿੰ ਚੂੰ ਚੂੰ ਚਿੰ ਜੀ ਚਿੰ ਦਾ ਸ਼ੋਰ ਗੁਬਾਰ सब्जी मंडी का खिलारा है जह का कम कसमान किस तुरगे विरलाप है ज नवजे की खुशी दे समूह गान किस तुरगे वरलाप है ज नवजी दे ना नवजे की दी, खुशी दे समूह गान ਅਗਲੀ ਕਵਿਤਾ ਹਸਤਾ ਪਲ ਡੂੰਗੀ ਰਾਤ ਵਿੱਚ ਮੇਰੇ ਨਾਲ ਪਈ ਮੇਰੀ ਬੱਚੀ ਸੁਪਨੇ ਦੇ ਵਿੱਚ ਹਸਦੀ ਮਲੂਕ ਜਿਹਾ ਹਾਸਾ ਸੁੱਤੀਆਂ ਵੀ ਉਹ ਮਗਨ ਕਿਹੜੀਆਂ ਖੇਡਾਂ ਕਿਹੜੇ ਸੁਪਨੇ ਚਾਬੀ ਵਾਲਾ ਕੋਈ ਖਿਡੌਣਾ ਭਜ ਪਿਆ ਹੈ ਖਣਖਲੋਤਾ ਕੈਰਮ ਬੋਰਡ ਤੋਂ ਕੋਈ ਗੀਟੀ ਫੁੜਕ ਕੇ ਝੂਲੀ ਆ ਪਈ ਹੋਵੇ ਮੰਮੀ ਦੀ ਪੱਪੀ ਦਾ ਆਨੰਦ ਵੀਰੇ ਨੂੰ ਛੇੜਨ ਦੀ ਕਾਲੀ ਜਾਂ ਫਿਰ ਸ਼ੀਸ਼ੇ ਅੱਗੇ ਬਹਿ ਕੇ ਬੂ ਬੂ ਬਣ ਬਣ ਲਾ ਕੇ ਬਿੰਦੀ ਤਾਲੀ ਮਾਰ ਕੇ ਹੱਸੀ ਹੋਵੇ ਜੰਫਰ ਸ਼ੀਸ਼ੇ ਅੱਗੇ ਬਹਿ ਕੇ ਬੂ ਬੂ ਬਣ ਬਣ ਲਾ ਕੇ ਬਿੰਦੀ ਤਾਲੀ ਮਾਰ ਕੇ ਹੱਸੀ ਹੋਵੇ ਮੈਡਮ ਨੇ ਸਿਖਲਾਈ ਕਵਿਤਾ ਐਕਸ਼ਨ ਨਾਲ ਪਈ ਗੌਂਦੀ ਹੋਵੇ हेल्दी वेल्दी एंड वाइज कन्या हत्थां दी मुद्रा नाल हस्ती हत्थां ते ज्यों तितली बैके फुल्लां दे उड़ उठ गई होवे इस निके जे हासे दे लई ले, लै रुठी मुह प्यार दी ਦਿਲ ਦੀ ਤਾਂ ਕੀ ਮੱਥਾ ਚੁੰਮਾਂ ਲਾਡ ਕਰਾਂ ਬਾਹਾਂ ਵਿੱਚ ਘੁੱਟ ਕੇ ਹਸਦੀ ਰਹਿ ਤੂੰ ਲਾਡੂ ਰਾਣੀ ਜਦ ਮੈਂ ਹੱਥ ਆਪਣਾ ਉਹਦੇ ਸਿਰ ਤੇ ਰੱਖਣ ਲੱਗਦਾ ਦਰਸ਼ਾਂਦਾ ਹੈ ਮਨ ਮੇਰਾ ਇੱਕਦਮ ਕਿਦਰੇ ਜਾਗ ਨਾ ਜਾਵੇ ਹੱਸਦੇ ਪਲ ਤੋਂ ਨਿਖੜ ਨਾ ਜਾਵੇ ਜਦ ਮੈਂ ਹੱਥ ਆਪਣਾ ਉਹਦੇ ਸਿਰ ਤੇ ਰੱਖਣ ਲੱਗਦਾ ਡਰ ਜਾਂਦਾ ਹੈ ਮਨ ਮੇਰਾ ਇੱਕਦਮ ਕਿਦਰੇ ਜਾਗ ਨਾ ਜਾਵੇ ਹੱਸਦੇ ਪਲ ਤੋਂ ਨਿਖੜ ਨਾ ਜਾਵੇ ਕਵਿਤਾ ਹੈ ਗੁਰਤੀ ਇਹ ਗੁਰਤੀ ਇਸ ਤਰ੍ਹਾਂ ਦੀ ਨਹੀਂ ਕਿ ਇਹ ਪਰੰਪਰਾ ਹੋਵੇ ਇਹ ਗੁੜਤੀ ਇਸ ਤਰ੍ਹਾਂ ਦੀ ਨਹੀਂ ਕਿ ਇਹ ਪਰੰਪਰਾ ਹੋਵੇ ਮੇਰੀ ਬੁਝਦਲੀ ਕਮੀਨਗੀ ਤੇ ਘਟਿਆਪਨ ਹੋਵੇ ਇਹ ਕੋਈ ਮਾਦ ਪਾਇਆ ਚਮਚ ਨਹੀਂ ਹੈ ਦੁੱਧ ਦਾ ਸ਼ੱਕਰ ਮਿਲਾ ਕੇ ਇਕ ਕੋਈ ਮਾਣ ਦਾ ਪਾਇਆ ਚਮਚ ਨਹੀਂ ਹੈ ਦੁੱਧ ਦਾ ਸ਼ੱਕਰ ਮਿਲਾ ਕੇ ਇਹ ਗੁੜਤੀ ਇਸ ਤਰ੍ਹਾਂ ਦੀ ਹੈ ਕਿ ਤੇਰੇ ਮਨ ਦੀਆਂ ਲਹਿਰਾਂ ਤੇਰੇ ਭਾਵਾਂ ਦੀਆਂ ਇੱਛਾ ਦੀਆਂ ਹੋਵਣ ਕਿ ਤੇਰੀ ਮਨ ਦੀਆਂ ਲਹਿਰਾਂ ਤੇਰੇ ਭਾਵਾਂ ਦੀਆਂ ਇੱਛਾ ਦੀਆਂ ਹੋਵਣ ਤੂੰ ਆਪਣੇ ਸਮੇਂ ਦੇ ਰੱਥ ਤੇ ਬੈਠਾ ਸ਼ਾਹ ਸਵਾਰ ਹੋਵੇਂ ਆਕਾਸ਼ ਵਿਚਲੇ ਰੰਗ ਨੂੰ ਖੁੱਲੀਆਂ ਹਵਾਵਾਂ ਨੂੰ ਕਿਸੇ ਦੀ ਅੱਖ ਵਿਚਲੇ ਹੁਕਮ ਵਾਂਗੂੰ ਮੰਨਣੋਂ ਇਨਕਾਰ ਕਰਦੇਵੇਂ ਤੇ ਦੇਖੀਂ ਆਪਣੀ ਅੱਖ ਨਾਲ ਰੰਗ ਬੇਸ਼ੱਕ ਕੋਈ ਹੋਵੇ ਤੂੰ ਗੁਲਾਮੀ ਗ੍ਰਹਿਣੀ ਸੋਚਦੀ ਚਾਦਰ ਤੋਂ ਬਚ ਕੇ ਬੋਣੀ ਪਣ ਤੋਂ ਮੁਕਤ ਹੀ ਸੋਚੇ ਏ ਗੁੜਤੀ ਇਸ ਲਈ ਹੈ ਕਿ ਤੜੱਗੀ ਨੂਣਾ ਸਮਝੇ ਬੋਝ ਪਾਰਾ ਪੈਣੀ ਡੋਰ ਵਾਂਗੂ जिमें होवे हो तेरे रंगीन सुपने दी एक गुड़ती इस है कि तू मेरे एक गुड़ती इसल है कि तू मेरे खित्या की कम दिली तो मुक्त हो जावे एक गुड़ती इसलिए है एक गुड़ती इसलिए है धनवाद अगली कविता तू जो वासना है तो मेरे अंदर ही है मेरी है जा मैं तेरा तू जो वासना है तो मेरे अंदर ही है मेरी है जा मैं तेरा कोई कलेश नहीं वखरेवा नहीं युद्ध नहीं दोस्त है तू मेरी वासना रहत दोस्त दोस्त है तू मेरी वासना रहत दोस्त धन्यवाद अगली कविता पहली वेर ਚੁੰਮਿਆ ਸੀ ਜਦ ਤੈਨੂੰ ਯਾਦ ਹੈ ਤੇਰੇ ਬੁੱਲਾਂ ਤੋਂ ਧਰਤੀ ਤੀਕ ਕੰਬ ਜਾਣਾ ਤੇ ਨੰਗੇ ਪੈਰੀ ਹੋਣ ਤੇ ਵੀ ਧਰਤੀ ਚ ਨਹੀਂ ਮੇਰੇ ਅੰਦਰ ਲੈ ਗਈ ਸੀ ਉਹ ਕੰਬਣੀ ਅੱਜ ਵੀ ਛੇੜ ਦਿੰਦਾ ਹੈ ਤਰੰਗ ਜਈ ਅੱਜ ਵੀ ਛੇੜ ਦਿੰਦਾ ਹੈ ਤਰੰਗ ਜਈ ਅੰਦਰ ਦੀਕ ਊਪਲ ਅੱਜ ਵੀ ਛੇੜ ਦਿੰਦਾ ਹੈ ਤਰੰਗ ਜਈ ਅੰਦਰ ਦੀਕ ਊਪਲ ਧੰਨਵਾਦ ਅਗਲੀ ਕਵਿਤਾ ਉਸ ਪਲ ਮੈਂ ਅੱਗ ਸਾਂ ਉਸ ਪਲ ਮੈਂ ਅੱਗ ਸੰ ਫਟਦਾ ਜਵਾਲਾਮੁਖੀ ਹਵਾ ਦੀ ਸ਼ਾਂਸ਼ਾ ਉਬਲਦਾ ਪਾਣੀ ਤਪਦੀ ਰੇਤ ਮੇਲਦਾ नाग ਬਸ ਖੁਦਾ ਸਾ ਮੈਂ ਉਸ ਪਲ ਉਸ ਪਲ ਮੈਂ ਅੱਗ ਸੰ ਫਟਦਾ ਜਵਾਲਾਮੁਖੀ हवा दांशां उबलदा पानी, तपदी रेत मेल दा नाग बस खुदा सा मैं उस पल अगले पल मैं जल सा, सहज निर्मल अगले पल मैं जल सा, सहज निर्मल समानंतर रेखावां वर्गा निर्मो निरवैर निराकार सा निर्मो निर निराकार सा उस पलवी मैं खुदा सा धन्यवाद कविता है ਉਹ ਸੋਚਦੀ ਉਹ ਸੋਚਦੀ ਮੈਂ ਉੱਡਾਂ ਹਵਾਵਾਂ ਸੰਗ ਫੈਲ ਜਾਵਾਂ ਦੂਰ ਦੂਰ ਪਰਬਤਾਂ ਤੋਂ ਪਰ ਹੋ ਜਾਵਾਂ ਸੁਗੰਧ ਸੁਗੰਧ ਹਵਾਵਾਂ ਦੇ ਨਾਲ ਉਹ ਸੋਚਦੀ ਮੈਂ ਉੱਡਾਂ ਹਵਾਵਾਂ ਸੰਗ ਵੈਲ ਜਮਨ ਦੂਰ ਦੂਰ ਪਰਬਤਾਂ ਤੋਂ ਪਾਰ ਹੋ ਜਾਵਾ ਸੁਗੰਧ ਸੁਗੰਧ ਹਵਾਵਾਂ ਦੇ ਨਾਲ ਉਦੋਂ ਹੀ ਇੰਨੀਆਂ ਭਾਰੀਆਂ ਹੋ ਜਾਂਦੀਆਂ ਉਹਦੀਆਂ ਝਾਂਜਰਾਂ ਕਿ ਪਰੰਦਾ ਹੇਲਣਾ ਵੀ ਸੰਭਵ ਨਾ ਹੁੰਦਾ ਉਦੋਂ ਹੀ ਇੰਨੀਆਂ ਭਾਰੀਆਂ ਹੋ ਜਾਂਦੀਆਂ ਉਹਦੀਆਂ ਝਾਂਜਰਾਂ ਕਿ ਪਰੰਦਾ ਹਿਲਣਾ ਵੀ ਸੰਭਵ ਨਾ ਹੁੰਦਾ ਉਹ ਸੋਚਦੀ ਸਰਪਟ ਦੌੜਦਾ ਘੋੜਾ ਹੋਵੇ ਤੇ ਉਹ ਸ਼ਾ ਅਸਵਾਰ ਜੰਗਲ ਬੇਲੇ ਕੁਦਰਤ ਸਾਰੀ ਨਾਲ-ਨਾਲ ਤੇ ਉਹ ਹੈਰਾਨ ਹੋ ਜਾਂਦੀ ਕਿੰਜ ਮੈਦਾਨ ਬਦਲ ਜਾਂਦੇ ਨੇ ਦਰਵਾਜ਼ਿਆਂ 'ਚ ਦਰਵਾਜ਼ੇ ਕਿ ਜਿਨ੍ਹਾਂ ਅੱਗੇ ਲੋਹੇ ਦੀਆਂ ਸਖਤ ਸਲਾਖਾਂ ਉਹ ਸੁੱਚਦੀ ਦੂਰ ਉੱਥੇ ਹੋਵੇ ਜੰਗਲ ਦੇ ਵਿੱਚਕਾਰ ਬਹੁਤ سارے ਪੰਛੀ ਜਾਨਵਰ ਨਾਲ-ਨਾਲ ਤੇ ਹਰਿਆਵਲ ਵੀ ਚਾਰ ਦੁਆਰ ਤੂੰ ਦੇਖਦੀ ਕਿੰਜ ਸਿਮਟ ਗਈ ਸਾਰੀ ਕਾਇਨਾਤ ਸਾਰਾ ਜੰਗਲ ਉਹਦੇ ਵੇੜੇ ਦੇ ਗਮਲਿਆਂ ਤੇ ਵੇਲਾਂ ਤੀਕ ਤੂੰ ਦੇਖਦੀ ਕਿੰਜ ਸਿਮਟ ਗਈ ਸਾਰੀ ਕਾਇਨਾਤ ਸਾਰਾ ਜੰਗਲ ਉਹਦੇ ਵੇੜੇ ਦੇ ਗਮਲਿਆਂ ਤੇ ਵੇਲਾਂ ਤੀਕ ਉਹ ਸੋਚਦੀ ਉਹਾਂ ਸ਼ੈਰ ਵਿੱਚ ਕਾਰ ਗੁਬਾਰੀ ਹੀ ਗੁਬਾਰੀ ਹੋਣ ਉਹਦੇ ਵਸਤਰ ਖਿੜਕੀ ਤੇ ਆਕਾਸ਼ ਉਹ ਦੇਖਦੀ ਕਿ ਗੁਬਾਰੀ ਉਹਦੇ ਵਸਤਰਾਂ ਦੀ ਥਾਂ ਉਹਦੇ ਜਿਸਮ ਤੇ ਰੇਂਗ ਦੇ ਅੰਗ ਅੰਗ ਟੁੰਦੇ ਹਵਸਪਰੇ ਹੱਥਾਂ ਦੇ ਵੱਟ ਗਈ ਸ਼ੇਰ ਬਣ ਗਿਆ ਵੈਸ਼ੀ ਅੱਖਾਂ ਉਹ ਬਹੁਤ ਸੋਚਦੀ ਬਹੁਤ ਉੱਡਦੀ ਪਰ ਜਦੋਂ ਵੀ ਦੇਖਦੀ ਕਿ ਬਾਹਾਂ ਤੋਂ ਪਰ ਗਾਇਬ ਨਹੀਂ ਤਾਂ ਬਹੁਤ ਉਦਾਸ ਹੋ ਜਾਂਦੀ ਤੇ ਹੁਣ ਉਹ ਅਕਸਰ ਉਦਾਸ ਰਹਿੰਦੀ ਹੈ ਤੇ ਹੁਣ ਉਹ ਅਕਸਰ उदास रही है धन्यवाद अगली कविता आदि रचना इनसिक्योरिटी चो निकली लगातारता है आदि रचना मेरी इनसिक्योरिटी चो निकली लगातारता है मैं ਚੂ ਲਾਉਣੀ ਹੈ ਜਿਹੜੀ ਤੋੜ ਦੇਵੇ ਲਗਾਤਾਰਤਾ ਦੀ ਸਧਾਰਨਤਾ ਤੇ ਪੈਦਾ ਕਰ ਦੇਵੇ ਖੂਬਸੂਰਤੀ ਜ਼ਿੰਦਗੀ ਮੁਸਲਸਲ ਕ੍ਰੂਪਤਾਵਾਂ ਤੇ ਭਿਆਨਕਤਾਵਾਂ ਦੀ ਪਟੜੀ ਤੇ ਸਿਰ ਜੀ ਰੇਲ ਹੈ मैं एकाई हाँ समेत अपनी उगड़ दुगड़ दे तेरी छो वो चिंगारी है जो करूपता साड़ के खूबसूरती सिरजती है तेरी छो वो चिंगारी है जो करूपता साड़ के खूबसूरती सिरजती है धन्यवाद अगली कविता मैं यादा में उदासवर तैरदा निर्मला नहीं उदास संजू हाँ मैं यादा की उदास च तैरदा निर्मला नहीं ਉਦਸ ਹੰਝੂ ਹਾਂ ਇਤਿਹਾਸ ਸੰਗ ਜਿਉਂਦਾ ਮਰਦਾ ਚੁੱਪਚਾਪ ਨਹੀਂ ਚਾਹੁੰਦਾ ਕਿ ਕਰਾਂ ਤਸਤਕ ਕਿ ਕਿਸੇ ਦੇ ਵਿਸ਼ਵਾਸ ਦੇ ਪਾਣੀ ਡੋਲਣਾ ਜਾਵਣ ਕਿ ਚੁੱਪ ਮੇਰੀ ਹੈ ਸੁਖ ਤੇਰਾ हंजू मेरा है इतिहास तेरा मैं तो उदास हाँ तेरे ते मेरे विचकार फैले इतिहास वर्गा मैं तो उदास हाँ तेरे ते मेरे विचकार फैले इतिहास वर्गा धन्यवाद अगली कविता है ਹੁਣ ਮੈਂ ਪਰਤਦਾ ਹਾਂ ਮੇਰੀਆਂ ਬਾਹਾਂ ਤੇ ਅੱਖਾਂ ਵਿੱਚਕਾਰ ਬਹੁਤ ਕੁਝ गिर ਜਾਂਦਾ ਹੈ ਉਡ ਜਾਂਦਾ ਹੈ ਰੇਤ ਵਾਂਗ ਮੇਰੀਆਂ ਬਾਹਾਂ ਤੇ ਅੱਖਾਂ ਵਿੱਚਕਾਰ ਬਹੁਤ ਕੁਝ गिर ਜਾਂਦਾ ਹੈ ਉਡ ਜਾਂਦਾ ਹੈ ਰੇਤ ਵਾਂਗ reh jaande ne khandar ਵਿਰਾਨਗੀ ਤੇ ਉਦਾਸ ਹਵਾ ਜਦੋਂ ਵੀ ਮੈਂ ਚੁਟਕੀ ਚ ਭਰਦਾ ਹਾਂ ਲਾਲ ਰੰਗ ਸੋਚਦਾ ਹਾਂ ਲਾਲ ਚੂੜੀਆਂ ਚੁੰਨੀਆਂ ਤੇ ਸੂਟਾਂ ਬਾਰੇ ਜਦੋਂ ਵੀ ਮੈਂ ਹੱਥ ਵਧਾਉਂਦਾ ਹਾਂ ਤੇਰਾ ਸਭ ਕੁਝ ਭਰ ਦੇਣ ਲਈ ਖੁਸ਼ੀਆਂ ਖੇੜਿਆਂ ਨਾਲ ਮੇਰੀ ਵਧੀ ਹੋਈ ਹੱਥ ਨੂੰ ਪਿਉਂ ਦਿੰਦਾ ਹੈ ਕੋਈ ਆਪਣੇ ਅਥਰੂਆਂ ਸੰਗ ਉਹ ਗਰਮ ਗਰਮ ਹੰਝੂ ਉਦਾਸ ਚਿਹਰਾ ਤੋਤਲੀ ਬੋਲ ਮੇਰੀ ਬਾਂਦੀ ਸੱਤਿਆ ਖਤਮ ਕਰ ਦਿੰਦੇ ਨਹੀਂ ਮੇਰੇ ਜਿਸਮ ਨੂੰ ਬੇਜਾਨ ਕਰ ਦਿੰਦੇ ਨੇ ਮੈਂ ਜੋ ਉੱਠੇ ਹੁੰਦਿਆਂ ਵੀ ਨਹੀਂ ਹੁੰਦਾ ਰਹਿੰਦਾ ਹਾਂ ਗੈਰ ਹਾਜ਼ਰ ਮਨ ਜਿਸਮ ਮੂ ਸਭ ਤੋਂ ਮੈਂ ਜੋ ਪੜਨਾ ਚਾਹੁੰਦਾ ਹਾਂ ਤੇਰਾ ਸਭ ਕੁਝ ਖੁਸ਼ੀਆਂ ਖੇੜੀਆਂ ਸੰਗ ਮਹਿਸੂਸ ਕਰਤਾ ਹਾਂ ਸਵੈ ਨੂੰ ਕੰਗਾਲ ਗਰਸਯ ਖੰਡਿਤ ਮੈਂ ਜੋ ਭਰਨਾ ਚਾਹੁੰਦਾ ਹਾਂ ਤੇਰਾ ਸਭ ਕੁਝ ਖੁਸ਼ੀਆਂ ਖੇੜੀਆਂ ਸੰਗ ਮਹਿਸੂਸ ਕਰਦਾ ਹਾਂ ਸਵੈ ਨੂੰ ਕੰਗਾਲ ਗਰਸਯ ਖੰਡਤ ਕੀ ਦੇਵਾਂਗਾ ਕੀ ਦੇਣ ਜੋਗਾ ਹਮੈਂ ਮੈਂ ਤਾਂ ਹਵਾ ਚ ਲਟਕਦੇ ਉਹਨਾਂ ਪਲਾਂ ਵਰਗਾ ਹਾਂ ਜੋ ਭੂਤ ਤੋਂ ਮਹਿਰੂਮ ਵਰਤਮਾਨ ਚ ਪੈਰ ਵੀ ਹੁਣੇ ਤੇ ਭਵਿੱਖ ਪ੍ਰਤੀ ਖਾਲੀ ਪਨ ਨਾਲ ਭਰੇ ਨੇ ਮੇਰੀ ਬਾਹ ਪਿੱਛੇ ਹਟ ਜਾਂਦੀ ਹੈ ਕਿ ਮਤਾ ਮੇਰੀਆਂ ਇਹ ਚਿੰਤਾਵਾਂ ਇਹ ਸੋਚਾਂ ਗ੍ਰਹਿਣੀਆਂ ਤੇਰੇ ਵੱਲ ਨਾ ਤੁਰਪੈਣ ਮੇਰੀ ਬਾਹ ਪਿੱਛੇ हट ਜਾਂਦੀ ਹੈ ਕਿ ਮਤਾ ਮੇਰੀਆਂ ਇਹ ਚਿੰਤਾਵਾਂ ਇਹ ਸੋਚਾਂ ਗ੍ਰਹਿਣੀਆਂ ਤੇਰੇ ਵੱਲ ਨਾ ਤੁਰਪੈਣ ਹੁਣ ਮੈਂ ਪਰਤਦਾ ਹਾਂ ਵਿਦਾ ਲੈਂਦਾ ਹਾਂ ਕਿ ਮੈਂ ਤੈਨੂੰ ਖੰਡਰਾਂ ਦੇ ਜੂਨੇ ਨਹੀਂ ਪਾਉਣਾ ਚਾਹੁੰਦਾ ਕਿ ਮੈਂ ਤੈਨੂੰ ਖੰਡਰਾਂ ਦੇ ਜੂਨੇ ਨਹੀਂ ਪਾਉਣਾ ਚਾਹੁੰਦਾ ਧੰਨਵਾਦ ਅਗਲੀ ਕਵਿਤਾ ਨਾਜਾਇਜ਼ ਬੱਚੇ ਨਹੀਂ ਹੁੰਦੇ ਨਾਜਾਇਜ਼ ਬੱਚੇ ਨਹੀਂ ਜਿਸ ਮਾਂ ਤੇ ਸਰਕਦੇ ਖਰਗੋਸ਼ ਹੁੰਦੇ ਨਾਜਾਇਜ਼ ਬੱਚੇ ਨਹੀਂ ਜਿਸਮਾਂ ਚ ਸਰਕਦੇ ਖਰਗੂਸ਼ ਹੁੰਦੇ ਬਾਰੀ ਦਸਤਕ ਟੁੰਡਰਦੇ ਇੱਕ ਦੂਜੇ ਤੋਂ ਲੁਕਦੇ ਤੇ ਫਿਰ ਲੁੱਕਣ ਮਿੱਟੀ ਦੇ ਖੇਡ ਚੋਂ ਨਿਕਲਦੇ ਲਾਵੇ ਦੀ ਡੋਰ ਚ ਵੱਜਣ ਤੋਂ ਪਹਿਲਾਂ ਸਭ ਜਾਇਜ਼ ਨੂੰ ਨਾਜਾਇਜ਼ ਕਹਿ ਪਾਜ ਉੱਡਦੇ ਨਾ ਜਾਇਜ਼ ਬੱਚੇ ਨਹੀਂ ਜਿਸ ਮਾਂ ਤੇ ਉਹ ਗੁਆਂ ਸਪਾਂ ਦੀਆਂ ਸਿਰੀਆਂ ਹੁੰਦੀਆਂ ਨਹੀਂ ਤੇ ਵਰਮੀਆਂ ਚ ਪਈ ਅੰਡੇ ਅਘੋਸ਼ਿਤ ਮਰਦੇ ਨਹੀਂ ਨਾ ਜਾਇਜ਼ ਬੱਚੇ ਨਹੀਂ ਮਾਂ-ਬਾਪ ਦੇ ਮਨ ਹੁੰਦੇ ਨੇ ਡਰੀ ਹੋਈ ਤਨ ਹੁੰਦੇ ਨਹੀਂ ਸਾਫ਼ ਬੱਚੇ ਨਹੀਂ ਹੁੰਦੇ ਮਾਂ ਦੀਆਂ ਰੀਝਾਂ ਦਾ ਹੁੰਦਾ ਹੈ ਸਫਾਇਆ ਸਾਫ਼ ਬੱਚੇ ਨਹੀਂ ਹੁੰਦੇ ਮਾਂ ਦੀਆਂ ਰੀਝਾਂ ਦਾ ਹੁੰਦਾ ਹੈ ਸਫਾਇਆ ਡੀ ਐਨ ਸੀ ਤਿੰਨ ਲਫ਼ਜ਼ਾਂ ਦੀ ਯਾਰੀ ਜਦ ਅੰਦਰ چیرਦੀ ਹੈ ਤਨ ਦੀਆਂ ਨਾੜਾਂ ਨਾਲ ਬੱਜੇ ਸੁਪਨੇ ਕਤਲਗਾਟ ਲੇਰਾ ਮਾਰਦੇ ਨੇ ਡੀ ਐਨ ਸੀ ਤਿੰਨ ਲਫ਼ਜ਼ਾਂ ਦੀ ਆਰੀ ਜਦ ਅੰਦਰ چیرਦੀ ਹੈ ਤਨ ਦੀਆਂ ਨਾੜਾਂ ਨਾਲ ਬੱਜੇ ਸੁਪਨੇ ਕਤਲਗਾਟ ਲੇਰਾ ਮਾਰਦੇ ਨੇ ਮਾਂ ਦਾ ਜਿਸਮ 부ਜਦਾ ਹੈ ਅੱਖ ਦਾ ਸੁਪਨਾ ਮੰਦਵਹਾ ਸਤਰੰਗੀ ਪੀਂਗ ਤੋਤਲੇ ਸੁਪਨੇ ਗੋਬਲੇ ਪੈਰ ਥਿਰਕਦੀ ਲਹਿਰ ਸਭ ਦਾ ਸਫਾਇਆ ਹੁੰਦਾ ਹੈ ਜਦੋਂ ਬੱਚਾ ਮਰੇ ਮਾਸਤਾ ਲੋਥੜਾ ਬਣ ਡਸਟਬਿੰਟ ਡਿੱਗਦਾ ਹੈ ਤਾਂ ਉਸ ਮੰਦਾ ਰੀਜਾਂ ਦਾ ਪੁਲੰਦਾ ਡਸਟ ਬੈਂਚ ਡਿੱਗਦਾ ਹੈ ਜੋ ਮਾਂ ਨਹੀਂ ਮਾਂ ਵਰਗੀ ਹੈ ਜੋ ਪਤਨੀ ਨਹੀਂ ਬਸ ਮਾਂ ਹੈ ਨਜਾਇਜ਼ ਬੱਚੇ ਨਹੀਂ ਹੁੰਦੇ ਲੇਡੀ ਡਾਕਟਰ ਦਾ ਮੂੰਹ ਪਾੜ ਕੇ ਮੰਗਿਆ ਬਿੱਲ ਹੁੰਦਾ ਹੈ ਜੋ ਜਾਣਦੀ ਹੈ ਸਮਾਜ ਦੇ ਦੁਆਰ ਦੇ ਸਖਤ ਸਰੀਏ ਜੋ ਜਾਣਦੀ ਹੈ ਕਿ ਕੁੜੀ ਮਾਂ ਹੋਣ ਦਾ ਕਿੰਨ ਮਾਸਰਾਪ ਭੁਗਤ ਰਹੀ ਹੈ ਤੇ ਜਾਣਦੀ ਹੈ ਸਰਾਪ ਤੋਂ ਮੁਕਤ ਹੋਣ ਦੀ ਕੀਮਤ ਨਾਜਾਇਜ਼ ਬੱਚੇ ਨਹੀਂ ਉਹ ਪਿਆਰ ਹੁੰਦਾ ਹੈ ਜੋ ਖੂਨ ਦੇ ਬੁੱਥਾਂ ਵਾਂਗੂ ਮਾਂ ਦੀ ਕੱਖ ਚੋਂ ਕਰਕੇ ਸਾਡੇ ਚਿਹਰਿਆਂ ਸਾਡੀ ਤਰੱਕੀ ਤੇ ਫਰਾਕ ਦੇ ਲਈ ਉੱਪਰ ਸਾਡੇ ਮਿਸਣੇ ਪਣਦੇ ਤੱਬੇ ਲਾਉਂਦਾ ਹੈ ਨਜਾਇਜ਼ ਬੱਚੇ ਨਹੀਂ ਉਹ ਪਿਆਰ ਹੁੰਦਾ ਹੈ ਜੋ ਖੂਨ ਦੇ ਬੁੱਥਾਂ ਵਾਂਗੂ ਮਾਂ ਦੇ ਕੁੱਖ ਚੋਂ ਕਰਕੇ ਸਾਡੇ ਚਿਹਰਿਆਂ ਸਾਡੀ ਤਰੱਕੀ ਤੇ ਫਰਾਕ ਦੇ ਲਈ ਉੱਪਰ ਸਾਡੇ ਮਿਸਣੇ ਪਣਦੇ ਤੱਬੇ ਲਾਉਂਦਾ ਹੈ ਦਨ ਵਕਤ ਅਗਲੀ ਕਵਿਤਾ ਕਿਸੇ ਇੱਕ ਬਿੰਦੂ ਦੇ ਖਿਲਾਚੋਂ ਉਗਮਣ ਤੇ ਅਸਤ ਹੋ ਜਾਣ ਦਾ ਨਾਮ ਹੈ ਵਕਤ ਕਿਸੇ ਇੱਕ ਬਿੰਦੂ ਦੇ ਖਿਲਾਚੋਂ ਉਗਮਣ ਤੇ ਅਸਤ ਹੋ ਜਾਣ ਦਾ ਨਾਮ ਹੈ ਵਕਤ ਮਹਿਬੂਬ ਦੀਆਂ ਯਾਦਾਂ ਦੇ ਉਦਾਸ ਨਗਮਿਆਂ ਤੋਂ ਕੁਝ ਵਰਿਆਂ ਬਾਅਦ بیوی ਦੀਆਂ ਅੱਖਾਂ 'ਚ ਮੱਦਮ ਪੈਂਦਿਆਂ ਪੈਂਦਿਆਂ ਵਿਆਹ ਦੀ ਐਲਬਮ 'ਚ ਕਿਦਰੇ ਗਵਾਚ ਜਾਣ ਦਾ ਨਾਮ ਹੈ ਵਕਤ ਖੁੱਦੋ ਗੀਤਿਆਂ ਤੋਂ ਵਗਦੇ ਛਰਨਿਆਂ ਵਰਗੇ ਵੇਗ ਦਾ ਦੇ ਸਵਾਦ ਮੂਨਾਲ ਉਦਾਸ ਸੱਖਾਂ ਦਾ ਅਸਤ ਦੇ ਸੂਰਜ ਨਾਲ ਆਖਰੀ ਸੰਵਾਦ ਦਾ ਨਾਮ ਹੈ ਵਕਤ ਪੁਲਾਂ ਹੇਠੂ ਲੰਗੇ ਪਾਣੀ ਨੂੰ ਉਸੇ ਰਾਹ ਦੁਬਾਰਾ ਲੰਗਾਉਣ ਦੀ ਬੇਬਸੀ ਦਾ ਨਾਮ ਹੈ ਵਕਤ ਮੇਰੇ ਅਹਿਸਾਸਾਂ ਦਾ ਅੰਦਰ ਉਗਮਦੇ ਸੁਰਾ ਰਾਗਾਂ ਦਾ ਤੇਰੀ ਤੀਕ ਪਛੜ ਕੇ ਪਹੁੰਚਣ ਦਾ ਨਾਮ ਹੈ ਵਕਤ ਮੇਰੇ ਅਹਿਸਾਸਾਂ ਦਾ ਅੰਦਰ ਉਗਮਦੇ ਸੁਰਾ ਰਾਗਾਂ ਦਾ ਤੇਰੀ ਤੀਕ ਪਛੜ ਕੇ ਪਹੁੰਚਣ ਦਾ ਨਾਮ ਹੈ ਵਕਤ ਤਨ ਅਗਲੀ ਕਵਿਤਾ ਹੈ ਸਾਂਭ ਲੈ ਮੈਨੂੰ ਇਤਿਹਾਸ ਨਾ ਸਹੀ ਫਿਰ ਵੀ ਸੰਭਲੇ ਮੈਨੂੰ ਕਿ ਮੈਂ ਪੱਤਰਾ ਪੱਤਰਾ ਖਿਲ ਰਹੀ ਕਿਤਾਬ ਹਾਂ ਟਿੜਕਦੇ ਸਮਿਆਂ ਦੇ ਜੰਗਾਲੀ ਹੱਥਾਂ 'ਚ ਕਦੋਂ ਤੱਕ ਬਚ ਰਾਂਗੀ ਕਿ ਮੈਂ ਪੱਤਰਾ ਪੱਤਰਾ ਖਿਲ ਰਹੀ ਕਿਤਾਬ ਹਾਂ ੜਕਦੇ ਸਮਿਆਂ ਦੇ ਜੰਗਾਲੀ ਹੱਥਾਂ 'ਚ ਕਦੋਂ ਤੱਕ ਬਚ ਰਹਾਂਗੇ ਆਪਣੇ ਪਿਲੱਤਣ ਭਰੇ ਪੰਨਿਆਂ 'ਚ ਹਰੀ ਕੱਚੂਰ ਹਰਫਾਂ ਦੀ ਇਬਾਰਤਾਂ ਐਸਾਸਾਂ ਦੀ ਰਾਗਣੀ ਪੱਤ ਚੜਚ ਟਾਣੀਉ ਟੁੱਟਦੀ ਪੱਤਿਆਂ ਦੇ ਕੰਬ ਦੇ ਹੱਥਾਂ 'ਚ ਸਿੰਮ ਦੀਆਂ ਅੱਖਾਂ 'ਚ ਥਿਰਕ ਦੇ ਬੁੱਲਾਂ 'ਚ ਜ਼ਿੰਦਗੀ ਦਾ ਗੀਤ ਹਾਂ ਇਤਿਹਾਸ ਨਾਂ ਸੇ ਫੇਰ ਵੀ ਸੰਭਲੇ ਮੈਨੂੰ ਫੇਰ ਵੀ ਸੰਭਲੇ ਮੈਨੂੰ ਧੰਨਵਾਦ ਕਵਿਤਾ ਇਹ ਕੀ ਹੋ ਜਾਂਦਾ ਹੈ ਸਾਰੇ ਰੰਗਾਂ 'ਚ ਜਦੋਂ ਉੱਭਰਦਾ ਹੈ ਉਹੀ ਕਸਮੈਲਾ ਰੰਗ ਸਾਰੇ ਸਾਜ਼ ਹੀ ਹੋ ਜਾਂਦੇ ਨੇ ਉਦਾਸ ਇਹ ਕੀ ਹੋ ਜਾਂਦਾ ਹੈ ਸਾਰੇ ਰੰਗਾਂ ਚੋਂ ਜਦੋਂ ਉੱਬਰਦਾ ਹੈ ਉਹੀ ਕਸਮੈਲਾ ਰੰਗ ਸਾਰੇ ਸਾਜ਼ ਹੀ ਹੋ ਜਾਂਦੇ ਨੇ ਉਦਾਸ ਮਨ ਦੀ ਮਿੱਥਿਆ ਉਸ ਤਾਦਾਂ ਦੇ ਨੁਕਤੇ ਤੱਤ ਸਭ ਸੁਰਾਂ ਰਾਗਾਂ ਤਾਲਾਂ ਨੂੰ ਇਕ ਉਦਾਸ ਹੇਕ ਲੈ ਜਾਂਦੀ ਹੈ ਉਦਾਕੀ ਨਾਲ-ਨਾਲ ਇਹ ਕੀ ਹੋ ਜਾਂਦਾ ਹੈ ਕਿ ਜਦੋਂ ਖੁਸ਼ੀ ਦੇ ਕਹਿ ਕਹੇ ਵਰਗੇ ਸ਼ਬਦ ਵੀ ਉਦਾਸ ਦੁਨੀਆ ਉਚਾਰਦੇ ਨਹੀਂ ਇਹ ਕੀ ਹੋ ਜਾਂਦਾ ਹੈ ਕਿ ਜਦੋਂ ਖੁਸ਼ੀ ਦੇ ਕਹਿ ਕਹੇ ਵਰਗੇ ਸ਼ਬਦ ਵੀ ਉਦਾਸ ਦੁਨੀਆ ਉਚਾਰਦੇ ਨਹੀਂ ਚੇਕ ਦੇ ਗੁਟਕ ਦੇ ਚੁੱਪ ਹੋ ਜਾਂਦੇ ਨੇ ਕਬੂਤਰ ਤੂੰ ਆ ਕੇ ਦੇਖਦਾ ਸੀ ਕਿੰਜ ਮੇਰੀ ਦੁਨੀਆ ਮੇਰੀਆਂ ਅੱਖਾਂ ਸਾਹਵੇਂ ਰੰਗ ਬਦਲ ਲੈਂਦੀ ਹੈ ਤੇਰੇ ਤੋਂ ਬਿਨਾ ਤੇਰੇ ਤੋਂ ਬਿਨਾ ਤਨਵਾ ਤਾ ਸਮੁੰਦਰ ਵਾਂਗ ਡੂੰਘੀਆਂ ਚਸ਼ਮੀ ਵਾਂਗ ਵਹਂਦੀਆਂ ਸਮੁੰਦਰ ਵਾਂਗ ਡੂੰਘੀਆਂ ਚਸ਼ਮੀ ਵਾਂਗ ਵਹਂਦੀਆਂ ਰੇਸ਼ਮੀ ਮਾਣਮਤੀਆਂ ਤੇ ਚੁੰਮਣ ਜੋਗੀਆਂ ਚਿੱਠੀਆਂ ਵਰਜਿਤ ਹੋ ਜਾਂਦੀਆਂ ਨੇ ਅਕਸਰ ਜਿਨਾਂ ਰਹਿਣਾ ਹੁੰਦਾ ਹੈ ਨਾਲ ਅਸਥੀਆਂ ਢੇਕਰ ਟੁਕੜਿਆਂ 'ਚ ਤਬਦੀਲ ਹੋ ਕੇ ਉਵਕਤ ਦੀ ਟੋੜ ਚ ਰੁਲ ਜਾਂਦੀਆਂ ਨੇ ਰੁਲਤਾ ਜਾਂਦੇ ਨੇ ਉਹ ਟੁਕੜੇ ਪਰ ਹਰਫ ਇਬਾਰਤ ਤੇ ਐਸਾਸ ਮਚਦੇ ਮਗਦੇ ਰਹਿੰਦੇ ਉਕਰੇ ਜਾਂਦੇ ਸਦਾ ਸਦਾ ਲਈ ਮਨਾਂ ਦੇ ਅੰਦਰ ਤਨਾਵ ਦੇ ਉੱਪਰ ਕੁਝ ਚਿੱਠੀਆਂ ਜਿਉਂ ਵਿੱਚ ਸੰਦੂਕੀਂ ਲੀੜੇ ਲੋੜ ਪੈਣ ਤੇ ਪੜ ਹੋ ਜਾਵਣ ਕੁਝ ਚਿੱਠੀਆਂ ਜਿਉਂ ਵਿੱਚ ਸੰਦੂਕੀਂ ਲੀੜੇ ਲੋੜ ਪੈਣ ਤੇ ਪੜ ਹੋ ਜਾਵਣ ਸਭੀਆਂ ਸੰਦੂਕੀਆਂ ਚਿੱਠੀਆਂ ਤੇ ਮਨਾਂ ਚ ਉੱਕਰੀਆਂ ਚਿੱਠੀਆਂ ਇੱਕੋ ਜੀਆਂ ਹੁੰਦੀਆਂ ਵੀ ਇੱਕੋ ਸਰਦਲ ਕਦੇ ਨ ਲੰਗਣ ਸੰਬਿਆ ਸੰਦੂਕੀਆਂ ਚਿੱਠੀਆਂ ਤੇ ਮਨਾ ਚੁਕਰੀਆਂ ਚਿੱਠੀਆਂ ਇੱਕੋ ਜੀਆਂ ਹੁੰਦੀਆਂ ਵੀ ਇੱਕੋ ਸਰਦਲ ਕਦੇ ਨਾ ਲੰਗਣ ਧੰਵਾਦ ਅਗਲੀ ਕਵਿਤਾ ਕਿਉਂ ਹੁੰਦਾ ਹੈ ਸਾਡੇ ਚ ਅਕਸਰ ਗੁੱਸੇ ਚ ਸੰਵਾਦ ਜਦੋਂ ਤੂੰ ਕੋਲ ਹੋਵੇਂ ਕਿਉਂ ਹੁੰਦਾ ਹੈ ਸਾਡੇ 'ਚ ਅਕਸਰ ਗੁੱਸੇ 'ਚ ਸੰਵਾਦ ਜਦੋਂ ਤੂੰ ਕੋਲ ਹੋਵੇਂ ਤੇ ਕਿੰਝ ਪਿਆਰ ਚ ਭਿੱਜਿਆ ਤੇਰੇ ਅੰਦਰ ਜਾ ਵੜਦਾ ਹਾਂ ਜਦੋਂ ਤੂੰ ਦੂਰ ਹੁੰਦੀ ਹੈ ਮੈਥੋਂ ਤੇ ਕਿੰਝ ਪਿਆਰ ਚ ਭਿੱਜਿਆ ਤੇਰੇ ਅੰਦਰ ਜਾ ਵੜਦਾ ਹਾਂ ਜਦੋਂ ਤੂੰ ਦੂਰ ਹੁੰਦੀ ਹੈ ਮੈਥੋਂ ਧੰਨਵਾਦ ਕੀ ਕਮਤਾ ਮੈਂ ਮਰ ਜਾਂਦੀ ਹਾਂ ਪਿਆਰ ਚ ਤੇਰੀ ਹਿੰਸਾ ਕਾਰਨ ਮੈਂ ਮਰ ਜਾਂਦੀ ਹਾਂ ਪਿਆਰ ਚ ਤੇਰੀ ਹਿੰਸਾ ਕਾਰਨ ਮੁਹੱਬਤ ਤੇ ਹਿੰਸਾ ਇਕ ਨਹੀਂ ਹੁੰਦੇ ਨਾਲ-ਨਾਲ ਚੱਲਦੇ ਨੇ ਮੁਹੱਬਤ ਤੇ ਹਿੰਸਾ ਕਿੱਕ ਨਹੀਂ ਹੁੰਦੇ ਨਾਲ-ਨਾਲ ਚੱਲਦੇ ਨੇ ਧੰਨਵਾਦ ਪੀਤਾ ਤੇਰੀ ਸ਼ਕਪਰੀ ਨਜ਼ਰ ਮੈਨੂੰ ਹੋਰ ਪਟਕਣ ਲਾ ਦਿੰਦੀ ਹੈ ਤੇ ਮੁਕਤੀ ਦਾ ਵਰਦਾਨ ਬਣਦੀ ਹੈ ਤੇਰੀ ਸ਼ਕਪਰੀ ਨਜ਼ਰ ਮੈਨੂੰ ਹੋਰ ਪਟਕਣ ਲਾ ਦਿੰਦੀ ਹੈ ਤੇ ਮੁਕ ਦੀ ਦਾ ਵਰਦਾਨ ਬਣਦੀ ਹੈ ਧੰਨਵਾਦ ਅਗਲੀ ਕਵਿਤਾ ਗੂੰਜਦਾ ਹੈ ਸ਼ਬਦ ਇਤਿਹਾਸ ਜਗਾਉਂਦਾ ਹੈ ਮੌਤ ਦੀ ਸੁੱਤੀ ਕਾਇਨਾਤ ਇੱਕ ਲੰਬੀ ਮਾਲਾ ਦੂਰ ਹਨੇਰ ਤੋਂ ਗੁਮਦੀ ਪਹੁੰਚਦੀ ਮੇਰੇ ਤੀਕ ਮਣਕਾ ਮਣਕਾ ਮੇਰਾ جنون ਸ਼ਬਦਾਂ ਰੰਗਾ ਸੁਰਾਂ ਦੀ ਸੂਫੀ ਤਰੰਗ ਮੇਰੀ ਖੁਸ਼ੀ ਦੀ ਚਰਮ ਸੀਮਾ ਮੇਰੀ ਭਰਪੂਰਤਾ ਦਾ ਪਲ ਪਰਦਾ ਹੈ ਮੇਰੇ 'ਚ ਛੂਣ ਦੀ ਸ਼ਕਤੀ ਉਸ ਮਣਕੇ ਨੂੰ ਜੋ ਇੱਕ ਛਿੰਕ ਮਹੀਨ ਪਰਦੇ ਦੇ ਉਲੇ ਚਮਕਦਾ ਚੈਕਦਾ ਅਨੰਤ ਹਨੇਰੇ ਵੱਲ ਜਾਂਦਾ ਹੈ ਮਣਕਾ ਮਣਕਾ ਬਣਦੀ ਲੰਬੀ ਬਹੁਤ ਲੰਬੀ ਮਾਲਾ ਇਤਿਹਾਸ ਦੀ ਮਣਕਾ ਮਣਕਾ ਬਣਦੀ ਲੰਬੀ ਬਹੁਤ ਲੰਬੀ ਮਾਲਾ ਇਤਿਹਾਸ ਦੀ ਧੰਨਵਾਦ ਅਗਲੀ ਕਵਿਤਾ ਕਿਤਾਬ ਪੜ੍ਹਦਿਆਂ ਸ਼ਬਦ ਅਰਥ ਖਲਾ ਜਦ ਇਕ ਹੋ ਜਾਂਦੇ ਨੇ ਤਾਂ ਮੈਂ ਅੰਡਰਲਾਈਨ ਕਰੀ ਜਾਂਦਾ ਹਾਂ ਸ਼ਬਦ ਸਿਕਰੀ ਅਹਿਸਾਸ ਕਿਤਾਬ ਪੜ੍ਹਦਿਆਂ ਸ਼ਬਦ ਅਰਥ ਖਲਾ ਜਦ ਇੱਕ ਹੋ ਜਾਂਦੇ ਨੇ ਤਾਂ ਮੈਂ ਅੰਡਰਲਾਈਨ ਕਰੀ ਜਾਂਦਾ ਹਾਂ ਸ਼ਬਦ ਫਿਕਰੀ ਅਹਿਸਾਸ ਤੇ ਆਪਣੀ ਬੁੱਧ ਨੂੰ ਹੀਣ ਹੋਣ ਦਾ ਅਹਿਸਾਸ ਕਰਾਉਂਦਾ ਹਾਂ ਮੈਂ ਕਿਤਾਬ ਨੂੰ ਨਹੀਂ ਆਪਣੀਆਂ ਕਮਜ਼ੋਰ ਨਾੜੀਆਂ ਨੂੰ ਪਰਖਦਾ ਹਾਂ ਅਲਾਰਮ ਲਗਾਉਂਦਾ ਹਾਂ ਨੀਂਦ ਤੋਂ ਜਾਗਣ ਲਈ ਪਰਵਾਜ਼ ਨੂੰ ਤਾਜ਼ਗੀ ਦੇਣ ਲਈ ਅਲਾਰਮ ਲਾਉਂਦਾ ਹਾਂ ਨੀਂਦ ਤੋਂ ਜਾਗਣ ਲਈ ਪਰਵਾਜ਼ ਨੂੰ ਤਾਜ਼ਗੀ ਦੇਣ ਲਈ ਧਨਵੰਤ ਅਗਲੀ ਕਵਤਾ ਹੈ ਇਕਬਾਲ ਕਰਦਾ ਹਾਂ ਅੱਜ ਵਰਿਆਂ ਬਾਅਦ ਮੈਂ ਕਮਜ਼ੋਰੀਆਂ ਦਾ ਇਕਬਾਲ ਕਰਦਾ ਹਾਂ ਅੱਜ ਵਰਿਆਂ ਬਾਅਦ ਮੈਂ ਕਮਜ਼ੋਰੀਆਂ ਦਾ ਇਕਬਾਲ ਕਰਦਾ ਹਾਂ ਤੂੰ ਬਹੁਤ ਦਲੇਰ ਤੇ ਮੈਂ ਬੁਜ਼ਦਿਲ ਤੈਨੂੰ ਦਿਲੋਂ ਚਾਹੁੰਦਿਆਂ ਵੀ ਜਿਸਮ ਨਾਲੋਂ ਲਾ ਨਾ ਸਕਿਆ ਦੁਨੀਆ ਸਮਾਜ ਰਿਸ਼ਤੇ ਨਾਤੇ ਉੰਜ ਤੂੰ ਮੇਰੇ ਲਈ ਔਰਤ ਸੈਂ ਭਰਪੂਰ ਤੇ ਜਵਾਨ ਪਰ ਰਿਸ਼ਤਿਆਂ ਦੀ ਸੀਮਾ ਚੀਨੀ ਦੀਵਾਰ ਵਾਂਗ ਸਾਡੇ ਦਰਮਿਆਨ ਸੀ ਉਸ ਰਾਤ ਉਸ ਪਲ ਲਈ ਮੈਂ ਕਦੇ ਵੀ ਮਾਫ ਨਹੀਂ ਕਰ ਸਕਦਾ ਆਪਣੇ ਆਪ ਨੂੰ ਕਿਉਂਕਿ ਉਦੋਂ ਤੂੰ ਸੱਚ ਸੈਂ ਤੇ ਮੈਂ ਨਿਰਾਂ ਉੜੇ ਰਿਸ਼ਤਿਆਂ ਦੀ ਆੜ ਚ ਬੋਲਦਾ ਨਾ ਮਰਦ ਅੱਜ ਵਰਿਆਂ ਬਾਦ ਮੈਂ ਇਕਬਾਲ ਕਰਦਾ ਹਾਂ ਤੂੰ ਮੈਨੂੰ ਮਾਫ ਕਰ ਦੇਵੀਂ ਤੂੰ ਮੈਨੂੰ ਮਾਫ ਕਰ ਦੇਵੀਂ ਇਹ ਕਵਿਤਾ ਹੈ ਉਦਾਸੀ ਦਾ ਚਿੱਤਰ ਸਾਜ਼ ਜਦੋਂ ਉਦਾਸ ਹੁੰਦਾ ਹੈ ਤਾਂ ਸਰੋਤਿਆਂ ਦੀਆਂ ਅੱਖਾਂ 'ਚ ਪਨਾ ਮੰਗਦਾ ਹੈ ਜ਼ਖਮ ਜਦੋਂ ਉੱਚੜਦਾ ਹੈ ਤਾਂ ਅਤੀਤ ਦੇ ਪਰਛਾਵਿਆਂ ਉੱਲੇ ਖੁਸ਼ਗਵਾਰ ਪਲਾਂ ਦੀ ਸਾਂਝ ਲਈ ਬਿਬਲ ਜੇ ਗੀਤ ਵਾਂਗ ਮੱਥੇ ਦੀਆਂ ਨਾੜਾਂ 'ਚ ਚੀਕ ਬਣ ਲਰਜ਼ਦਾ ਹੈ मन जदों शांत हुंदा है तो गहरा धुर अंदर कित गरम लावा खोल रहा है, तन जद सिथल हुंदा है तो अंदरों किसी कोने चो पारा बार डुल बेबल हुंदा है ਯਾਦ ਜਦ ਸਫਰ ਹੁੰਦੀ ਹੈ ਤਾਂ ਜਿਸਮ ਹਜ਼ਾਰਾਂ ਕੋਹਾਂ ਦੀ ਦੂਰੀ ਕੈਨਵਸ ਵਰਗੇ ਅੰਤਰਮੰਤੇ ਗਤੀਸ਼ੀਲ ਲਕੀਰਾਂ ਬਣ ਤੈ ਕਰਦਾ ਹੈ ਤੇ ਉਦਾਸੀ ਦਾ ਚਿੱਤਰ ਉਲੀਕਦਾ ਹੈ ਯਾਦ ਜਦ ਸਫਰ ਹੁੰਦੀ ਹੈ ਤਾਂ ਜਿਸਮ ਹਜ਼ਾਰਾਂ ਕੋਹਾਂ ਦੀ ਦੂਰੀ ਕੈਨਵਸ ਵਰਗੇ ਅੰਤਰਮੰਤੀ ਗਤੀਸ਼ੀਲ ਲਕੀਰਾਂ ਬਣ ਤੈ ਕਰਦਾ ਹੈ ਤੇ ਉਦਾਸੀ ਦਾ ਚਿੱਤਰ ਉਲਿਖਦਾ ਹੈ ਧੰਨਵਾਦ ਕਵਿਤਾ ਹੈ ਸ਼ਬਦਾਂ ਦਾ ਦਰਵਾਜ਼ਾ ਰਾਤ ਗਹਿਰੀ ਵਿੱਚ ਚੰਨ ਤਾਰੇ ਚਮਕਦੇ ਡੁੱਬਦੀ ਮੰਦੀਆਂ ਸੋਗੀ ਲਹਿਰਾਂ ਟਿਮਕਦੀਆਂ ਤਾਰਾਂ ਦੇ ਵਾਂਗੂੰ ਲਰਜ਼ਦੀਆਂ ਰਾਤ ਗਹਿਰੀ ਵਿੱਚ ਚੰਨ ਤਾਰੇ ਚਮਕਦੇ ਡੁੱਬਦੀ ਮੰਦੀਆਂ ਸੋਗੀ ਲਹਿਰਾਂ ਟਿਮਕਦੀਆਂ ਤਾਰਾਂ ਦੇ ਵਾਂਗੂੰ ਲਰਜ਼ਦੀਆਂ ਚੁੱਪ ਦਾ ਪਰਛਾਵਾ ਹੰਨੇਰੇ ਚ पिਗਲਦਾ ਰੰਗਾ ਤਰੰਗਾ ਦੁਨੀਆਂ ਦਾ ਪੰਡਾਰ ਗੂੜੇ ਫਿੱਕੇ ਰੰਗਾਂ ਦੀ ਲੰਬੀ ਸੜਕ ਦੂਰ ਕਿਤੋਂ ਆਉਂਦੀ ਤੁਰੰਦਰ ਉਤਰਦੀ ਮੇਰੀ ਗੂੜੇ ਫਿੱਕੇ ਰੰਗਾਂ ਦੀ ਲੰਬੀ ਸੜਕ ਦੂਰ ਕੇ ਤੂੰ ਆਉਂਦੀ ਤੋਰ ਅੰਦਰ ਉਤਰਦੀ ਪੇਰੀ ਹਾਦਸੇ ਮਨਾ ਚ ਗਹਿਰੀ ਲੱਥੇ ਸੁੱਤੇ ਜ਼ਖਮ ਨੇ ਕਰਵਟ ਲੈਂਦੇ ਵਕਤ ਮਦਾਨੀ ਹਿਲਦੀ ਦੁਨੀਆਂ ਅੰਦਰ ਹਲਚਲ ਹੁੰਦੀ ਤਰੰਗਾ ਦਾ ਵੇਗ ਵੱਧਦਾ ਮਨ ਦੀ بے ਬਲਤਾ ਹੱਥ ਹਿਲਦਾ ਹੈ ਤੇ ਫੇਰ ਸ਼ਬਦਾਂ ਦਾ ਦਰਵਾਜ਼ਾ ਖੁੱਲਦਾ ਹੈ ਤੇ ਫੇਰ ਸ਼ਬਦਾਂ ਦਾ ਦਰਵਾਜ਼ਾ ਖੁੱਲਦਾ ਹੈ ਧੰਨਵਾਦ ਅਗਲੀ ਕਵਿਤਾ ਸੁਪਨੇ ਜਦੋਂ ਵੀ ਅੱਖਾਂ ਹੱਥਾਂ ਦੇ ਕਰੀਬ ਆਉਂਦੇ ਤਾਂ ਉਹਨਾਂ ਦੇ ਰੰਗ ਇਕਦਮ ਫੇਡ ਹੋ ਕੇ ਤੁੰਦ ਚ ਮਿਲ ਜਾਂਦੇ ਸੁਪਨੇ ਜਦੋਂ ਵੀ ਅੱਖਾਂ ਹੱਥਾਂ ਦੇ ਕਰੀਬ ਆਉਂਦੇ ਤਾਂ ਉਹਨਾਂ ਦੇ ਰੰਗ ਇਕਦਮ ਫੇਡ ਹੋ ਕੇ ਤੁੰਦ ਚ ਮਿਲ ਜਾਂਦੇ ਅੱਗੇ ਵਧੀ ਹੱਥ ਦੂਰੀ ਤੈ ਕਰਨੂ ਰਹਿ ਜਾਂਦੇ ਨਹੀਂ ਅਕਸਰ ਅੱਗੇ ਵਧੇ ਹੱਥ ਦੂਰੀ ਤੈ ਕਰਨੋਂ ਰਹਿ ਜਾਂਦੇ ਨੇ ਅਕਸਰ ਤਨਵਾ ਕਵਿਤਾ ਹੈ ਮੈਂ ਅਕਸਰ ਪਰ ਜਾਂਦਾ ਹਾਂ ਪਰ ਜਾਂਦਾ ਹਾਂ ਮੈਂ ਗਲਤਿਕ ਸਿਰਤੀਕ ਮੰਤਿਕ ਸਿਰ ਉ ਪਰ ਵਗਦੀ ਹਵਾ ਤੀਕ ਜਿਸ ਨੂੰ ਮਾਪਣ ਦਾ ਕੋਈ ਢੰਗ ਨਹੀਂ ਹੈ ਮੇਰੇ ਕੋਲ ਬਸ ਮੈਂ ਭਰ ਜਾਂਦਾ ਹਾਂ ਅਕਸਰ ਉਦਾਸਾਂ ਕਿਸੇ ਗੀਤ ਚ ਲਰਜ਼ ਦੇ ਦਰਦ ਵਾਂਗ ਤਲਾਸ਼ ਹੈ ਟਕਣ ਹੈ ਸਮੁੰਦਰ ਹੈ ਜਾਮਨੀ ਜਿਸਮ ਨੇ ਤੈਰ ਦੇ ਪਿਗਲ ਦੇ ਮੋਮ ਬਣਦੇ ਜਾਮਨੀ ਜਿਸਮ ਨੇ ਤੈਰ ਦੇ ਪਿਗਲ ਦੇ ਮੋਮ ਬਣਦੇ ਮਰੁਥਲ ਹੈ ਤਪ ਦਾ ਤਤ ਮਰੁਥਲ ਛਾਤੀਆਂ ਹੀ ਛਾਤੀਆਂ ਨੇ ਚਾਰੇ ਪਾਸੇ तपदिया पिरामिड, चौक है वाहन ने शोर है अथा असह शोर कमरा है घड़ी है लखड़िया च तब्दील हुई एम्प्लीफाइड टक टक टिकटिक टक टक मथे च दिमाग मन च हथौड़िया वाग बज रही टक टक टिक टिक रंग दे ने तिकोना ने लकीर ने ਗੂੜੇ ਤੋਂ ਫਿੱਕੇ ਹੁੰਦੇ ਰੰਗ ਫਿੱਕੇ ਤੋਂ ਗੂੜੇ ਹੁੰਦੇ ਦਾਇਰੇ ਦਿਸਦੇ ਦਿਸਦੇ ਤੁੰਦਲੇ ਹੁੰਦੇ ਤਿਕੁੰ ਮੰਦਾ ਵਿਗੜਿਆ ਗਰਾਫ ਉਲੀਕਦੀਆਂ ਲਕੀਰਾਂ ਕੂਹ ਹੈ ਲਟਕਦਾ ਜਿਸਮ ਹੈ ਚੀਖ ਹੈ ਸਿਵਾ ਹੈ अग है सुलग राख है रिश्ते नाते आसमान धरत हवा सब भर गया है इना नाल दफ्तर है किताबा ने डिजाइन ने कैस्टा ने जीजा साली द्योर भाभी ਚੜਾ ਜੀਤ ਸਬ ਸ ਅਜੀਬ ਬਕਵਾਸ ਲੱਗਦਾ ਹੈ ਕਵਿਤਾ ਮੁੱਕ ਜਾਵੇਗੀ ਸੁੱਕ ਜਾਵੇਗੀ ਇਹ ਨਦੀ ਇਹਨਾਂ ਸ਼ਬਦਾਂ ਨੂੰ ਕੰਪੋਜ਼ ਕਰਦਿਆਂ ਕਰਦਿਆਂ ਦਮ ਤੋੜ ਜਾਵੇਗੀ ਸ਼ਾਮ ਹੈ ਸ਼ਰਾਬ ਹੈ ਹਮਸ ਹੈ ਪੌੜੀਆਂ ਰਾਤ ਸਟੇਸ਼ਨ ਸਿਗਰਟ ਧੂਆਂ ਛਕ ਛਕ ਬੱਕ ਬੱਕ ਕੁਝ ਹੈ ਕੁਝ ਨਹੀਂ ਆਖਿਰ ਕੀ ਹੈ ਹੱਥ ਪੁਰਪੁਰੀਆਂ ਤੇ ਨਹੀਂ ਅੱਖਾਂ ਫੈਲ ਰਹੀਆਂ ਨਹੀਂ ਸੜਕ ਹੈ ਜਾਂ ਸੜਕ ਵਰਗਾ ਕੁਝ ਵਿਰਾਨ ਸੁਨਸਾਨ ਬਹੁਤ ਲੰਬਾ ਜਿਹਾ ਅਹਿਸਾਸ ਹੱਥ ਸਿਰ ਨੂੰ ਘੁੱਟ ਕੇ ਬੋਚ ਰਹੀ ਨਹੀਂ ਮਨ ਹੈ ਉੱਡ ਜਾਣ ਨੂੰ ਕਰਦਾ ਤਨ ਹੈ ਨਾ ਹਿੱਲਦਾ ਨਾ ਭੱਜਦਾ ਤੜਪਦਾ ਸਿਸਕਦਾ ਤੇ ਕੁਝ ਮੇਰੇ ਵਿੱਚੋਂ ਅਲੱਗ ਤੁਰ ਪਿਆ ਹੈ ਕੋਈ ਇੱਕ ਦਿਸ਼ਾਵਲ ਕੋਈ ਦੂਸਰੀ ਤੀਸਰੀ ਵੱਲ ਉਹਨਾਂ ਦੇ ਪਿੱਛੇ ਤੁਰ ਪਈ ਕਿੰਨੇ ਹੀ ਹੋਰ ਪਰਛਾਵੇਂ ਜਿਸਮ ਮੇਰੇ ਚੋਂ ਨਿਕਲ ਤੁਰੇ ਨਹੀਂ ਸਮੁੰਦਰ ਹੈ ਹਵਾ ਹੈ ਜੰਗਲ ਹੈ ਜਿਸਮ ਨੇ ਸਿਰਫ ਅੰਗ ਨੇ ਖਿਲਰੇ ਉਗੜ ਦੁਗੜੇ ਇਹ ਕੈਸਾ ਸ ਹੈ ਖੁਸ਼ਾ ਉਦਾਸ ਆਵਾਜ਼ ਹੈ ਨਾਦ ਹੈ ਮੈਂ ਅਕਸਰ ਪਰ ਜਾਂਦਾ ਹਾਂ ਐਵੇਂ ਹੀ ਅਕਸਰ ਪਰ ਜਾਂਦਾ ਹਾਂ ਤਨਵਾਦ ਕਵਿਤਾ ਹੈ ਕੋਰੇ ਸਫਿਆਂ ਦਾ ਉਜਾੜ ਮੈਂ ਕਵਿਤਾ ਤੇ ਕਲਮ ਉਹ ਵੇਗ ਜਿਸਾਂ ਮੈਂ ਕਵਿਤਾ ਤੇ ਕਲਮ ਵੇਗ ਵਿੱਚ ਸਾਂ ਕਵਿਤਾ ਵੇਗਮਤੀ ਨਦੀ ਵਾਂਗ ਪਹਾੜੋਂ ਉੱਤਰ ਮੇਰੀ ਚੇਤਨਾ ਚ ਵਾਵ ਰੋਲੇ ਵਾਂਗ ਘੁੰਮਦੀ ਹੈ ਮਹਿਬੂਬ ਦੀ ਗਲਵਕੜੀ ਦੇ ਆਨੰਦ ਚ ਕਲਮ ਲਿਖ ਰਹੀ ਹੈ ਬੇਬਸੀ ਉਦਾਸੀ खुशी धरत ध्रुव असमान अनंत कविता है लगता है शिखर है मन तन मेरा विशेष लैच मस्त कविता लिखी जा रही है ते मैं हरिया भरिया दरख्त हाँ ਸੂਖਮ ਛੂਹਾਂ ਦੀ ਹਰੀ ਭਰੀ ਕਵਿਤਾ ਨਾਲ ਲਬਰੀਜ਼ ਸਫਾ ਅਚਾਨਕ ਕੁਝ ਹਿਲਦਾ ਹੈ ਤਾਂ ਮੈਂ ਜਾਗ ਜਾਂਦਾ ਹਾਂ ਅੱਬੜ ਵਾਈ ਉੱਠ ਕੇ ਦੇਖਦਾ ਖੱਬੇ ਸੱਜੇ ਉਹ ਭਰਿਆ ਸਫਾ ਸ਼ਬਦ ਕਵਿਤਾ ਕਲਮ बिस्तर नहीं ये रेगिस्तान है उजाड़ ही उजाड़ है हर तरफ कोरे सफाड़ उजाड़ उजाड़ ही उजाड़ है हर तरफ कोरे सफियां का उजाड़ धन्यवाद अगली कविता है शब्द सिवा ਸ਼ਬਦ ਦੀ ਹੋਂਦ ਤੇ ਸਵੇ ਦੇ ਅਹਿਸਾਸ ਦਾ ਹੀ ਨਾਮ ਜ਼ਿੰਦਗੀ ਸ਼ਬਦ ਦੀ ਹੋਂਦ ਤੇ ਸਵੇ ਦੇ ਅਹਿਸਾਸ ਦਾ ਹੀ ਨਾਮ ਜ਼ਿੰਦਗੀ ਸ਼ਬਦ ਜੋ ਉਣਦਾ ਘੜਦਾ ਚੁਰੋਂਦਾ ਹਵਾ ਤੂ ਨਾਦ ਕੁਦਰਤ ਤੂ ਰੰਗ ਮੰਤੋਂ ਐਸਾਸ ਤੇ ਖੇਲar ਦਿੰਦਾ ਸਾਡੇ ਤੁਹਾਡੇ ਮਨਾਂ ਚ ਸੱਤ ਰੰਗੀਆਂ ਕਿਰਨਾ ਸ਼ਬਦ ਜੋ ਸੁਪਨਿਆਂ ਦਾ ਅਨੁਵਾਦ ਹੈ ਸਿਵਾ ਬਲਦਾ ਹਮੇਸ਼ਾ ਕਰ ਦਿੰਦਾ ਹੈ ਸ਼ਾਂਤ ਫੈਲਦੀ ਖੋਲਦੀ ਸਮੁੰਦਰ ਵਰਗੀ ਤਨ ਮੰਨੋ ਸੇਵੇ ਦਾ ਸੁਲਗਣਾ ਤੁਖਣਾ ਜ਼ਿੰਦਗੀ ਦਾ ਦੂਸਰਾ ਸੱਚ ਹੈ ਪਹਿਲਾ ਸ਼ਬਦ ਹੈ ਸੰਚਾਰ ਹੈ ਮਿੱਟੀ ਦੀ ਧੁਖਦੀ ਛਾਤੀ ਦਾ ਜ਼ਿੰਦਗੀ ਸ਼ਬਦ ਦੀ ਹੋਂਦ ਤੇ ਸੇਵੇ ਦਾ ਅਸਾਸ ਬੱਲਾ ਸ਼ਬਦ ਹੈ ਸੰਚਾਰ ਹੈ ਮਿੱਟੀ ਦੀ ਤੁਖ ਦੀ ਛਾਤੀ ਦਾ ਜ਼ਿੰਦਗੀ ਸ਼ਬਦ ਦੀ ਹੋਂਦ ਤੇ ਸੇਵੇ ਦਾ ਅਹਿਸਾਸ ਧੰਨਵਾਦ ਅਗਲੀ ਕਵਿਤਾ ਅੱਖਰ ਅਖਰ ਸਤਰ ਸਤਰ ਨਾਲ ਉਲਝਦਾ ਖੇੜਦਾ ਸੁਪਨੀ ਸਿਰਜਦਾ ਰੰਗਾਂ ਚੇਰਿਆਂ ਨਦੀਆਂ ਪੱਤਿਆਂ ਚ ਅਨੁਵਾਦ ਕਰਦਾ ਹਰ ਹਰਫ ਦੀਆਂ ਗੱਲਾਂ ਤੇ ਪਿਆਰ ਭਰੀਆਂ ਚੱਪਤਾ ਲਾਉਂਦਾ ਉਹ ਸ਼ਾਇਰ ਅਚਾਨਕ ਚਲਾ ਗਿਆ ਸਭ ਕੁਝ ਉਵੇਂ ਛੱਡ ਕੇ ਖਿਲਰੇ ਪੰਨੇ ਡਾਇਰੀਆਂ ਕਵਿਤਾਵਾਂ ਤੇ ਉਹ ਸਭ ਸੁਪਨੇ ਜੋ ਸਿਰਫ ਉਸਨੇ ਦੇਖੇ ਸਨ ਉਹ ਚਲਾ ਗਿਆ ਸਦਾ ਲਈ त्यागे ਕਵੀ ਦੋਸਤ ਤੇ ਕਲਾ ਸਾਹਿਤ ਦੇ ਦੁਕਾਨਦਾਰ ਇਕੱਠੇ ਹੋ ਗਏ ਸੁੰਘਦੇ ਲੱਭਦੇ ਉਸ ਦੀਆਂ ਕਵਿਤਾਵਾਂ ਤੇ ਛਾਪ ਦਿੱਤੀ ਇੱਕ ਕਿਤਾਬ ਅੰਤਮ ਹਰਫ਼ ਆਖਰੀ ਸੁਪਨਾ ਸੁਮੁੱਚਾ ਕਾਵਿ ਆਖਰੀ ਸਲਾਮ ਵਗੈਰਾ ਵਗੈਰਾ ਪਤਾ ਨਹੀਂ ਕਿੰਨੇ ਨਾਮ ਰੱਖੇ ਸਭ ਨੇ ਆਪੋ ਆਪਣੇ ਤੇ ਲਿਖ ਦਿੱਤਾ ਸ਼ਾਇਰ ਦੀਆਂ ਆਖਰੀ ਕਵਿਤਾਵਾਂ ਦੇ ਦਿੱਤੀ ਸ਼ਰਧਾਂਜਲੀ ਉਸ ਕਵੀ ਨੂੰ ਜੋ ਹਰਫ ਹਰਫ ਨਾਲ ਹੱਸਿਆ ਖੇਡਿਆ ਸੁਪਨੇ ਲਈ ਹਜ਼ਾਰਾਂ ਰੰਗਾਂ ਨਾਵਾਂ ਥਾਵਾਂ ਦੇ ਤੇ ਲਾਉਂਦਾ ਰਿਹਾ 70 70 ਦੀਆਂ ਗੱਲਾਂ ਤੇ ਪਿਆਰ ਭਰੀਆਂ ਚੱਪਤਾ ਤਨਵਾ ਅਗਲੀ ਕਵਿਤਾ ਉੱਚੀਆਂ ਪਹਾੜੀਆਂ ਨੂੰ ਅੱਪਣ-ਅੱਪਣ ਕਰਦੀਆਂ ਵਿੰਗ ਤੜਿੰਗੀਆਂ ਪਗ ਡੰਡੀਆਂ ਵਿੱਚ ਪੱਥਰ ਉਬੜ ਖੱਪੜ ਤੇ ਚੱਲ ਪਈ ਅਸੀਂ ਸੋਟੀਆਂ ਸਹਾਰੇ ਉਖੜਦੇ ਸਾਹੀਂ ਦੁੱਖ ਦੇ ਅੰਗੀ ਡਿਗੂ ਡਿਗੂ ਕਰਦੇ ਕੌਣ ਪਹੁੰਚੂ ਪਹਿਲਾਂ ਮਨੁਮਨੀ ਚਿਤਵਦੇ ਦੇਵਾਂਗੇ ਸ਼ਾਬਾ ਸੋਨਾਨੂ ਜੋ ਪਹੁੰਚਣਗੇ ਪਹਿਲਾ ਜੱਫੀਆਂ ਪਾ ਕੇ ਥੱਪੜੀਆਂ ਦੇ ਦੇ ਕੇ ਦਿੱਤੀ ਸ਼ਾਬਾਸ਼ ਸਭ ਨੂੰ ਬੱਚਿਆਂ ਨੂੰ ਜਵਾਨਾਂ ਨੂੰ ਜੋ ਪਹੁੰਚੇ ਪਹਿਲਾ ਜਿੱਤ ਦੇ ਇਸ ਜਸ਼ਨ ਨੂੰ ਦੇਖ ਰਿਹਾ ਸੀ ਜੋ ਇਹਨਾਂ ਸਾਰਿਆਂ ਦੇ ਸਮਾਨ ਦਾ ਪਾਰਾ ਪਿੱਠੂ ਚੱਕੀ ਪਹੁੰਚਿਆ ਸਭ ਤੋਂ ਪਹਿਲਾਂ ਅੱਗੇ-ਅੱਗੇ ਚੱਲਣ ਵਾਲਾ ਉਹ ਪਹਾੜੀਆ ਬਹਾਦਰ ਧੰਨਵਾਦ ਅਗਲੀ ਕਵਿਤਾ ਕਿੰਨੀ ਮੂਜ਼ੂਰ ਹੈ ਨਦੀ ਪੱਥਰਾਂ ਨੂੰ ਪਲੋਸਦੀ ਖੰਡੀ ਸ਼ੋਰ ਮਚਾਉਂਦੀ ਆਪਣੀਆਂ ਵੇਗਮਤੀਆਂ ਲਹਿਰਾਂ ਦੇ ਨਿਸ਼ਾਨ ਛੱਡਦੀ ਪਥਰਾਂ ਦੇ ਸਿਰਾਂ ਤੇ ਕੰਗੀ ਕਰਦੀ ਮੂਮ ਵਾਂਗ ਕੁਲਾ ਕੁਲਾ ਬਣਾਉਂਦੀ ਪਥਰਾਂ ਦੇ ਸਿਰਾਂ ਤੇ ਕੰਗੀ ਕਰਦੀ ਮੂਮ ਵਾਂਗ ਕੁਲਾ ਕੁਲਾ ਬਣਾਉਂਦੀ ਪੱਥਰ ਤੇਜੀ ਬੂੰਦ ਦਾ ਨਹੀਂ ਤਾਂ ਬੂੰਦਾਂ ਦੀ ਅਥਾ ਮੁਹੱਬਤ ਦਾ ਅਸਰ ਤਾਂ ਜ਼ਰੂਰ ਹੁੰਦਾ ਹੈ ਪੱਥਰ ਤੇ ਜੇ ਬੂੰਦ ਦਾ ਨਹੀਂ ਤਾਂ ਬੂੰਦਾਂ ਦੀ ਅਥਾ ਮੁਹੱਬਤ ਦਾ ਅਸਰ ਤਾਂ ਜ਼ਰੂਰ ਹੁੰਦਾ ਹੈ ਧੰਨਵਾਦ ਅਗਲੀ ਕਵਿਤਾ ਬੂੰਦਾਂ ਦੀ ਲਗਾਤਾਰਤਾ ਨਹੀਂ ਸਿੱਲੀ ਸਿੱਲੀ ਹੋਉਂਦ ਨਹੀਂ बूंदा दगातारिली सिली सिली होंद ने पत्थर तगा दिखी है हरी हरी काई फुट पे ने निके, निके पत्ते हरे कचूर किए पत्थर ही ने बूंदा लगातारता ने सिली सिली होंद ने पत्थर ते उगा दिखती है हरी हरी काई फुट पे ने नि पत्ते हरे कचूर किए पत्थर ही ने धनबादी कविता नदी मोह जोर अन्नी वेग च वह ਸਭ ਕੁਝ ਵਹੋਂਦੀ ਨਦੀ ਮਨਜ਼ੂਰ ਅੰਨੇ ਵੇਖ ਚ ਵਹਿੰਦੀ ਸਭ ਕੁਝ ਵਹੋਂਦੀ ਪਰ ਪੱਥਰ ਨੇ ਸਾਨਾ ਵਾਂਗ ਭਿੜਦੀ ਮੂੰਹ ਚੜਾਉਂਦੀ ਅੜਦੀ ਖੜਦੀ ਪਰ ਪੱਥਰ ਨੇ ਸਾਨਾ ਵਾਂਗ ਭਿੜਦੇ ਮੂੰਹ ਚੜਾਉਂਦੇ ਅੜਦੇ ਖੜਦੇ ਮੂਜ਼ੂਰ ਨਦੀ ਦੇ ਵਹਾਨੂ چیرਦੇ ਬਦਲਦੇ ਚਿੰਗਾੜਦੇ ਮੂਜ਼ੂਰ ਨਦੀ ਦੇ ਵਹਾਨੂ چیرਦੇ ਬਦਲਦੇ ਚਿੰਗਾੜਦੇ ਧੰਨਵਾਦ ਅਗਲੀ ਕਵਿਤਾ ਵਿਰਾਟ ਉਤਰ ਜਾਂਦਾ ਹੈ ਤੁਰੰਦਰ ਇਹ ਲਫਜ਼ ਵਿਰਾਟ ਉਤਰ ਜਾਂਦਾ ਹੈ ਧੁਰੰਦਰ ਇਹ ਲਫ਼ਜ਼ ਚਲਦੀ ਕਾਰ ਦੀ ਖਿੜਕੀ 'ਚੋਂ ਦੇਖਦਿਆਂ ਪਹਾੜ ਦੀ ਚਕਟਾਨੀ ਛਾਤੀ ਨਹੀਂ ਲੱਗਦਾ ਉਸ ਦਾ ਕੋਈ ਆਦ ਅੰਤ ਨਾਲ-ਨਾਲ ਸੜਕ ਦੇ ਕਿਸੇ ਦੈਂਤ ਵਾਂਗ ਤੇਮੀ ਨਹੀਂ ਲੱਗਦਾ ਉਸ ਦਾ ਕੋਈ ਆਦ ਅੰਤ ਨਾਲ-ਨਾਲ ਸੜਕ ਦੇ ਕਿਸੇ ਦੈਨ ਤੋਂ ਵਾਂਗ ਪੈ ਮਈ ਉਤਰ ਕੇ ਹੀਠਾਂ ਜਦ ਦੇਖਦਾ ਹਾਂ ਤਾਂ ਉਸ ਪਹਾੜ ਦੇ ਨਾਲ ਇੱਕ ਹੋਰ ਚੋਟੀ ਦਿਸਦੀ ਹੈ ਦੁੱਧ ਚਿੱਟੀ ਦੰਤਾਕਾਰ ਪਹਾੜ ਦੇ ਸਿਰ ਤੇ ਕਲਗੀਵੰਗ ਚਮਕਦੀ ਉੱਤਰ ਕੇ ਹੀਠਾਂ ਜਦ ਦੇਖਦਾ ਹਾਂ ਤਾਂ ਉਸ ਪਹਾੜ ਦੇ ਨਾਲ ਇੱਕ ਹੋਰ ਚੋਟੀ ਦਿਸਦੀ ਹੈ ਦੁੱਧ ਚਿੱਟੀ ਦੰਤਾਕਾਰ ਪਹਾੜ ਦੇ ਸਿਰ ਤੇ ਕਲਗੀ ਵਾਂਗ ਚਮਕਦੀ ਧੰਨਵਾਦ ਅਗਲੀ ਕਵਿਤਾ ਹੈ ਸ਼ਬਦ ਹੀ ਸੱਚ ਸ਼ਬਦ ਹੀ ਸੱਚ ਜਿਵੇਂ ਵੀ ਜਿੱਥੇ ਵੀ ਜਿੱਦੜ ਵੀ ਫੈਲਦਾ ਹੈ ਹਰ ਪਲ ਇੱਕ ਨਵਾਂ ਸੱਚ ਹੀ ਤਾਂ ਸਿਰਜਦਾ ਹੈ ਕਾਲ ਇੱਕ ਸੱਚ ਹੈ ਫੈਲਦਾ ਸੁੰਗੜਦਾ ਅਨੰਤ ਇਸਤੀ ਚਾਦਰ ਤੇ ਮੈਂ ਜਿੱਥੇ ਵੀ ਉਚਾਰਦਾ ਹਾਂ ਸ਼ਬਦ ਕਾਲ ਮੌਤ ਜ਼ਿੰਦਗੀ ਉੱਥੇ ਹੀ ਉਹ ਸੱਚ ਹੈ ਤੂੰ ਜਿੱਥੇ ਵੀ ਇਸ ਚਾਦਰ ਤੇ ਬਹਿ ਕੇ ਕਹਿ ਦੇਵੇਂ ਮੌਤ ਨੂੰ ਜ਼ਿੰਦਗੀ ਜ਼ਿੰਦਗੀ ਨੂੰ ਮੌਤ ਕਾਲ ਨੂੰ ਅਕਾਲ ਪ੍ਰਕਾਸ਼ ਨੂੰ ਹਨੇਰ ਉੱਥੇ ਵੀ ਉਹ ਸੱਚ ਹੈ ਪਰੀ ਕਹਿਣ ਦੀ ਸ਼ਬਦਾਂ ਨਾਲ ਤੀਖੋਂ ਥੀਣ ਦੀ ਉਸ ਚੱਕਰਵਾਤ ਚ ਉਹ ਡਰ ਪੋ ਹੈਰਾਨੀ ਖੁਸ਼ੀ ਜੋ ਉਥਲ-ਪੁਥਲ ਕਰਦੀ ਹੈ ਅੰਦਰ ਕਿਹਾਂ ਫਰਕ ਕਿਹਾਂ ਸੱਚ ਇਹ ਜੋ ਤੇਰੀ ਮੇਰੀ ਚੁੱਪ ਦੌਰਾਨ फैलता सुंगडा है अंदर ही अंदर की है रंगा विचकार पसरिया ये सुन कर देन वर्गा आवाज रूप लहर तो पार ये चुपदा पासार की है ये चुपदा पासार की है ਤਨਵਾਤ ਅਗਲੀ ਕਵਿਤਾ ਹੇ ਮੋਤ ਤੇਰੀ ਵਿਰਾਟਤਾ ਦੇ ਅਥਰੇ ਘੂੜਿਆਂ ਅੱਗੇ ਸ਼ਬਦਾਂ ਦੀ ਨਿੱਕੀ ਜਿਹੀ ਸਤਰ ਜੋੜਦਾ ਹਾਂ ਹੇ ਮੋਤ ਤੇਰੀ ਵਿਰਾਟਤਾ ਦੇ ਅਥਰੇ ਘੂੜਿਆਂ ਅੱਗੇ ਸ਼ਬਦਾਂ ਦੀ ਨਿੱਕੀ ਜਿਹੀ ਸਤਰ ਜੋੜਦਾ ਹਾਂ ਰੰਗਾ ਸ਼ਬਦਾਂ ਸੁਰਾਂ ਦੀ ਮਾਸੂਮ ਖਰਗੋਸ਼ ਦੌੜਾਂਦਾ ਹਾਂ ਤੇ ਕਰਦਾ ਹਾਂ ਵੱਡੇ ਮਸਲਿਆਂ ਨਾਲ ਛੋਟੇ-ਛੋਟੇ ਸੰਵਾਦ ਤੇ ਕਰਦਾ ਹਾਂ ਵੱਡੇ ਮਸਲਿਆਂ ਨਾਲ ਛੋਟੇ-ਛੋਟੇ ਸੰਵਾਦ ਧੰਨਵਾਦ ਅਗਲੀ ਕਵਿਤਾ बच्चा मां का दुध चुंघता दुनिया च फैलता है बच्चा मां का दुध चुंघता दुनिया च फैलता है प्राइमरी टीचर जवानी च महबूब फिर बीवी च प्यार च च फैलता ਦੁਨੀਆ 'ਚ ਇੱਕ ਦੁਨੀਆ ਸਿਰਜਦਾ ਹੈ ਫਿਰ ਨਿਡਾਲਤਾ ਜੋ ਇੱਕ ਅਹਲ ਦੁਨੀਆ ਦੇ ਆਨੰਦ 'ਚ ਪੈਰ ਰੱਖਦਾ ਹੈ ਦੂਰ ਦੀਆਂ ਅਵਸਥਾਾਂ ਦੂਰ ਦੀਆਂ ਖੂਬਸੂਰਤੀਆਂ 'ਚ ਜਿਉਣ ਦੀ ਆਦਤ ਪਾਉਂਦਾ ਕੁਦਰਤ ਦੇ ਹਰ ਰੂਪ 'ਚੋਂ ਮੁਹੱਬਤ ਜਿਸਮ ਆਨੰਦ ਪਾਲ ਦਾ ਜਿਸ ਵੀ ਚੀਜ਼ ਨੂੰ ਵੇਖਦਾ ਉਸ 'ਚ ਆਪਣੇ ਬੀਤੇ ਦੇ ਅੰਗ ਅੰਗ ਨੂੰ ਤਲਾਸ਼ਦਾ ਆਨੰਦ ਦਾ ਸਰੂਪ ਘੜਦਾ ਸਥੂਲ ਨੂੰ ਨਿਹਾਰਦਾ ਪਲੋਸਦਾ ਬੀਤੇ ਨੂੰ ਦੁਬਾਰਾ ਤੇ ਬਾਰਾ ਤੇ ਹਰ ਪਲ ਹਾਰਾ ਕਰਨ ਦੀ ਯਤਨ ਚ ਉਹ ਸਿੱਖਦਾ ਹੈ ਕਿ ਪ੍ਰੇਮ ਕੀ ਹੈ ਨਿਹਾਰਨਾ ਕੀ ਹੈ ਆਨੰਦ ਕੀ ਹੈ ਕੁਦਰਤ ਕੀ ਹੈ ਤੇ ਕਿਉਂ ਹੈ ਉਸ ਨਾਲ ਕਟਿਤ ਇਹ ਆਲੋਕਿਕ ਕਾਲ ਮੁਕਤ ਮੁਹੱਬਤ ਸੂਖਮ ਤੋਂ ਸਥੂਲ ਤੇ ਫਿਰ ਅਤ ਸੂਖਮ ਵੱਲ ਵਹਿੰਦੀ ਇਹ ਦ੍ਰਿਸ਼ਟ ਨਦੀ ਚਲਦੀ ਹੈ ਚਲਦੀ ਹੀ ਜਾ ਰਹੀ ਹੈ ਇੱਕ ਬ੍ਰੇਕ ਵਿਛੋੜੇ ਦੀ ਉਡੀਕ ਵਿੱਚ ਚਲਦੀ ਹੀ ਜਾ ਰਹੀ ਹੈ ਧੰਨਵਾਦ ਅਗਲੀ ਕਵਿਤਾ ਕੁੜੀਆਂ ਦਾ ਗਰਭ ਚ ਮਰਨਾ ਬੇਕਾਰ ਕੁਝ ਵੀ ਨਹੀਂ ਤੁਸੀਂ ਡਿਜ਼ਾਈਨਰ ਬੱਚਾ ਮੰਗਦੇ ਹੋ ਪੈਸਾ ਖਰਚਦੇ ਹੋ ਤੇ ਮਾਰ ਦਿੰਦੇ ਹੋ ਹਜ਼ਾਰਾਂ ਦੇ ਮਾਗ ਸੈਕਸੀ ਜਿਸਮ ਸਟਾਰ ਮਾਡਲ ਪਲਵਾਨ ਕੁੜੀ ਅੰਡਾ ਗਰਭ ਚ ਮਰਨਾ ਬੇਕਾਰ ਕੁਝ ਵੀ ਨਹੀਂ ਤੁਸੀਂ ਡਿਜ਼ਾਈਨਰ ਬੱਚਾ ਮੰਗਦੇ ਹੋ ਪੈਸਾ ਖਰਚਦੇ ਹੋ ਤੇ ਮਾਰ ਦਿੰਦੇ ਹੋ ਹਜ਼ਾਰਾਂ ਦੇ ਮਾਗ ਸੈਕਸੀ ਜਿਸਮ ਸਟਾਰ ਮਾਡਲ ਪਲਵਾਨ ਗਰਭ ਚ ਕੁੜੀ ਦੇ ਮਾਰਨ ਨਾਲੋਂ ਗਰਭ ਠਹਿਰਨ ਤੋਂ ਪਹਿਲਾਂ ਹੀ ਮੰਤ ਕਰਦੇ ਹੋ ਹਜ਼ਾਰਾਂ ਮਾਡਲ ਮਨੁੱਖਾਂ ਦਾ ਕਤਲ ਮਨੁੱਖ ਨੇ ਸਹੂਲਤ ਦਿੱਤੀ ਤੇ ਦੁੱਖ ਭੁਗਤਿਆ ਤਰੱਕੀ ਤੇ ਟੋਏ ਨਾਲ-ਨਾਲ ਚੱਲਦੇ ਨੇ ਤਰੱਕੀ ਤੇ ਟੋਏ ਨਾਲ-ਨਾਲ ਚੱਲਦੇ ਨੇ ਧੰਨਵਾਦ ਅਗਲੀ ਕਵਿਤਾ ਕਲੋਨ ਅੱਜ ਦੀ ਨਹੀਂ ਬਹੁਤ ਪੁਰਾਣੀ ਇਜ਼ਾਦ ਹੈ ਕਲੋਨ ਅੱਜ ਦੀ ਨਹੀਂ ਬਹੁਤ ਪੁਰਾਣੀ ਇਜ਼ਾਦ ਹੈ ਅਸੀਂ ਤਾਂ ਆਦ ਕਾਲ ਤੋਂ ਕਲੋਨਿੰਗ ਕਰਦੇ ਆਏ ਹਾਂ ਕਲੋਨਿੰਗ ਸੁਪਨਿਆਂ ਦੀ ਸ਼ਬਦ ਦੀ ਤ੍ਰਕੀ ਨੂੰ ਅਸੀਂ ਚੇਨ ਤੇ ਦੇਖਦੇ ਹਾਂ ਮਾਸ ਕਲੋਨਿੰਗ ਦੇ ਰੂਪ ਚ ਤੇ ਇਹ ਸਭ ਸਦੀਆਂ ਤੋਂ ਕਰ ਰਹੇ ਹਾਂ ਅੱਜ ਤਾਂ ਇਹ ਸਭ ਕਲੋਨ ਨੂੰ ਕੁਆਇਨ ਕਰਨ ਦੇ ਆਨੰਦ ਤੇ ਟੈਰਰ ਚ ਜਿਉਂ ਰਹੇ ਨੇ ਕਲੋਨਿੰਗ ਕਰਕੇ ਜੀਨ ਕਲਚਰ ਦੀ ਗੱਡੀ ਭਜਾ ਰਹੀ ਹਾਂ ਪਰ ਸ਼ਬਦ ਤੋਂ ਵੱਧ ਕਿਵੇਂ ਕਰ ਸਕਦੀ ਹਾਂ ਇਹ ਸਭ ਪਰ ਸ਼ਬਦ ਤੋਂ ਵੱਧ ਕਿਵੇਂ ਕਰ ਸਕਦੀ ਹਾਂ ਇਹ ਸਭ ਕਲੋਨ ਅੱਜ ਦੀ ਨਹੀਂ ਬਹੁਤ ਪੁਰਾਣੀ ਇਜ਼ਾਦ ਹੈ ਕਲੋਨ ਅੱਜ ਦੀ ਨਹੀਂ बहुत पुरानी इजाद है तनुआ। अगली कविता है शॉपिंग सर की चाहिए बस एक बच्चा अरस्तु आइंस्टाइन पैनरोज दे दिमाग इरोस हैलन की खूबसूरती भर दौ ਹੁਣ ਤੱਕ ਦੇ ਸ਼ਕਤੀਵਰ ਜਿਸਮ ਤੇਜ਼ ਤਰ ਦਿਮਾਗ ਅਨੰਤ ਸੁੰਦਰਤਾ ਸਭ ਅਮੀਰਾਂ ਦੀ ਛਾਤਰਤਾ ਦੇ ਸੈਂਪਲ ਬੱਚਾ ਹੋਵੇ ਤਾਂ ਉਹੀ ਹੋਵੇ ਸਰ ਹੋ ਜਾਏਗਾ ਪਰ ਕੀ ਕਰੋਗੇ ਇਹ ਸਭ ਤਾਂ ਪਹਿਲਾਂ ਵੀ ਸਨ ਹਾਂ ਇਸ ਸਮੂਹਿਕ ਕਲੋਨ ਹੋਵੇਗਾ ਤੇ ਕਲੋਨ ਹੀ ਧੰਵਾਦ ਅਗਲੀ ਕਵਿਤਾ ਹੈ ਰੁੱਖ ਰਾ ਜਾਂਦਿਆਂ ਰੁੱਖਾਂ ਨੂੰ ਦੇਖਦਾ ਹਾਂ ਤੇ ਅਚਾਨਕ ਕੋਈ ਰੁੱਖ ਉਂਗਲੀ ਦੇ ਇਸ਼ਾਰੇ ਨਾਲ ਬੁਲਾਉਂਦਾ ਹੈ ਕਦੇ ਮੁਸਕਰਾ ਕੇ ਕਦੀ ਮਟਕ ਕੀ ਕਦੀ ਭਰੇ ਜੇ ਗਲ ਨਾਲ ਮੈਂ ਜਾਂਦਾ ਹਾਂ ਕੋਲ ਕੈਮਰੇ ਤੂੰ ਕੈਪ ਲਉਂਦੀ ਆਂ ਹੀ ਪਰ ਕਰਮਾ ਕਰਦਾ ਹਾਂ ਰੁੱਖ ਦੀ ਵਿਊ ਫਾਈਂਡਰ ਆਹੀਂ ਰੁਖ ਹੋਰ ਦਾ ਹੋਰ ਹੀ ਹੋ ਜਾਂਦਾ ਤੇ ਮੈਂ ਦੇਖਦਾ ਹਾਂ ਕੋਨੀ ਕੋਨੀ ਤੂੰ ਅੰਗ ਅੰਗ ਨੂੰ ਤੇ ਰੂਖ ਇੱਕ ਸਿਧਸਤ ਮਾਡਲ ਵਾਂਗ ਦਿਖਾਉਂਦਾ ਹੈ ਆਪਣੇ ਵਖ ਵਖ ਰੂਪ ਆਦਾਂ ਜਲਵੇ ਤੇ ਮੈਂ ਕਲਿੱਕ ਕਰਦਾ ਹਾਂ ਕਦੇ ਉਸਤੇ ਕਠੋਰ ਜੁੱਸੇ ਨੂੰ ਕਦੇ ਉਸਤੇ ਮਰਦਾਂਵੇਂ ਅਕਸ ਨੂੰ ਕਦੇ ਉਸਦੇ ਵਲਖਾਂ ਦੇ ਲੱਕ ਨੂੰ ਕਦੇ ਇੱਕ ਦੂਜੇ ਨੂੰ ਲਿਪਦਿਆਂ ਸਾਂਭਦਿਆਂ ਲਗਰਾਂ ਨੂੰ ਕਦੇ ਲੈ ਰਹੀ ਉੱਪਰਲੀ ਪਰਤ ਨੂੰ ਜੋ ਕੁੰਜ ਵਾਂਗ ਲੈਂਦੀ ਹੈ ਤੇ ਵਿੱਚੋਂ ਨਿਕਲਦਾ ਹੈ ਲਿਸ਼ਕਦਾ ਜਿਸਮ ਲੈ ਕੇ ਰੁੱਖ ਤੇ ਦੱਸਦਾ ਕਿ ਮੈਂ ਤਾਂ ਜਵਾਨ ਹਾਂ ਜੀ ਇੰਜਕੋਮ ਦੇਆਂ ਕੈਮਰੀ ਦੇ ਲੈਂਸ ਵਿੱਚੀ ਉਸ ਦੀ ਦੇ ਦੁਆਲੇ ਯਕਦਮ ਪੁਰਪਰੀ ਮਿੱਟੀ ਦਾ ਢੇਰ ਦਿਸਦਾ ਹੈ ਤੇ ਉਦੋਂ ਕੰਨੀ ਪੈਂਦੀ ਹੈ ਰੁੱਖ ਦੀ ਕਮਜ਼ੋਰ ਜਈ ਹੂੰਗ ਦੀ ਆਵਾਜ਼ ਸਿਉਂਕ ਦੀ ਫੌਜੀ ਗਸ਼ਤ ਦੀ ਲਗਾਤਾਰ ਖੜਕਦੀ ਕੈਡ ਦਾ ਰੂ ਕਾਲੀਆਂ ਜ਼ਹਿਰੀਲੀਆਂ ਪੌਣਾ ਦੇ ਵਾਵ ਰੋਲਿਆਂ ਦੀ ਗੂੰਜ ਗੰਧਲੇ ਪਾਣੀ ਚ ਦਮ ਤੋੜਦੀਆਂ ਗੰਦਲਾਂ ਦੀ ਤੜ ਤੜ ਤੇ ਇੱਕ ਗਹਿਰੀ ਚੁੱਪ ਚੁੱਪ ਚਪਲਦੀ ਮੂਕ ਹਾਹਾਕਾਰ ਤੇ ਜ਼ਮੀਨ ਚੋਂ ਤਰੇ ਹਾਏ ਜੇ ਕੰਠ ਦੀ ਪੁਕਾਰ ਜਦ ਵੀ ਤਸਵੀਰ ਦੇਖਦਾ ਹਾਂ ਤਾਂ ਵਾਜ਼ਾ ਸੁਣਦੀਆਂ ਨੇ ਤੇ ਯਾਦ ਆਉਂਦਾ ਹੈ ਰੁੱਖ ਦਾ ਬੁਲਾਉਣਾ ਕਦੇ ਉਂਗਲ ਦੇ ਇਸ਼ਾਰੇ ਨਾਲ ਕਦੇ ਗੁੱਸੇ ਨਾਲ ਕਦੇ ਕੰਬਦੀ ਜੀ ਆਵਾਜ਼ ਨਾਲ ਤੇ ਕਦੇ ਮਟਕਦੇ ਲੱਕ ਨਾਲ ਧੰਨਵਾਦ ਕਵਿਤਾ ਮੈਂ ਮੰਦੇ ਸੁਰਾਂ ਚੋਂ ਚੁਣਦਾ ਹਾਂ ਇੱਕ ਸੁਰ ਸਾ ਮੈਂ ਮੰਦੇ ਸੁਰਾਂ ਚੋਂ ਚੁਣਦਾ ਹਾਂ ਇੱਕ ਸੁਰ ਸਾ ਤਾਂ ਵੱਜ ਉੱਠਦੇ ਨੇ ਸਭ ਸਾਜ਼ ਸਾਰੇ ਪੰਛੀ ਜਾਨਵਰ ਜੀ ਜਨੌਰ ਕੁਦਰਤ ਸਾਰੀ ਮੇਰੀ ਜਾਤ ਦੇ ਸੱਬੇ ਜੀ ਕਿਆ ਉਠਦੇ ਨੇ ਇੱਕੋ ਪਲ ਸਾ ਇੱਕ ਆਨੰਦ ਸਾ ਮੈਂ ਪਹਿਲੇ ਸੁਰ ਨੂੰ ਸੁਣਨ ਚ ਆਨੰਦ ਲੈ ਰਿਹਾ ਹਾਂ ਪੂਰੇ ਸੁਰਾਂ ਬਾਰੇ ਜਾਣਨਾ ਸਭ ਸੁਰ ਵਜਾਉਣਾ ਜ਼ਰੂਰੀ ਨਹੀਂ ਕਾਫੀ ਹੈ ਸਾਰੀ ਕਾਇਨਾਤ ਨੂੰ ਜਗਾਉਣ ਲਈ ਇੱਕੋ ਹੀ ਸੁਰ ਸਾਫੀ ਹੈ ਸਾਰੀ ਕਾਇਨਾਤ ਨੂੰ ਜਗਾਉਣ ਲਈ ਇੱਕੋ ਹੀ ਸੁਰ ਸਾ ਧਨਵਾਦ ਕਿਰਲੀ ਕਵਿਤਾ ਹੈ ਕਿਤਾਬ ਜਾਗਦੀ ਹੈ ਖਰੀਦੋ ਰੱਖੋ ਪੜੋ ਨਾ ਪੜੋ ਖਰੀਦੋ ਰੱਖੋ ਪੜੋ ਨਾ ਪੜੋ ਕਰਦੇ ਰਹਿਟ ਰੱਖੋ ਰੱਖੋ ਤੇ ਭੁੱਲ ਜਾਓ ਜੇ ਤੁਸੀਂ ਪੜ ਨਹੀਂ ਸਕਦੇ ਯਾਦ ਨਹੀਂ ਰੱਖ ਸਕਦੇ ਸੌਣ ਦਿਓ ਕਿਤਾਬ ਨੂੰ ਮਹੀਨੇ ਸਾਲ ਪੀੜੀ ਦਰ ਪੀੜੀ ਉਡੀਕ ਕਰੋ ਜਾਗੇਗੀ ਕਿਤਾਬ किसी दिन किस पल पढ़ेगा कोई जिसने नहीं खरीदनी सी किताब किसी दिन किस पल पढ़ेगा कोई जिसने नहीं खरीदनी सी किताब